जस टीवी देख रहे तुसी, मैं केपी सिंह टू द पॉइंट में सब का स्वागत करता है। बाबरी मस्जिद या बाबरी विवादित ढांचा, इससे अपना अपने विच सवाल बरकरार रहे हैं। पर इन सवालों के विचाले मामला अदालत में चलता पाया, तो अदालत दे विच जिहड़ा फैसला सुनाया गया सीबीआई की स्पैशल कोर्ट के विशेष कोर्ट के उस विच कहा गया कि किसी भी तरह के साजिश के सबूत नहीं मिले, जो कुछ होया वो अचानक सी, किसी भी तरीके घटना साजिश नहीं सी। ते इस फैसले दे नाल 32 लोग है, 32 मुलजम है, वह बरी कर दिते गए, जिन्हां विच लाल कृष्ण अडवाणी हरा का नाम भी शामिल है, मुरली मनोहर जोशी भी है, तो उमा भारती भी है, होर इस तो अलावा होर बड़े वड्डे नाम है। सवाल इस फैसले ते खड़े हुए, तो इन फैसलों के विचाले सवाल ये पूछे जा रहे हैं कि उदों 1992 दे विच होया की सी फिर, तो ये सवाल असी सब दे अगे रख रहे हैं कि फिर किसने ढाई बाबरी। इस पूरे मामले ते जिहड़े लोग बरी हुए हैं उन्होंने की किया, तो इस मामले के विरोध में विरोधी पार्टियां की कह रही हैं, सियासत पूरी तरह इससे तपी हुई है, वो क्या की रहे हैं, पहले सुन लीजिए। स्पेशल कोर्ट का आज का जो निर्णय हुआ है वह अत्यंत महत्वपूर्ण है और हम सब के लिए बहुत खुशी का प्रसंग है। जब ये समाचार सुना जय श्री राम कह करके हमने इसका स्वागत किया। इस निर्णय ने यह सिद्ध कर दिया है कि हमारा आंदोलन, हमारे कार्यक्रम किसी षड्यंत्र की तह नहीं थे, के तहत नहीं थे, वो एक सामान्य जनतांत्रिक आंदोलन के तौर पर थे। ये बड़ी बात है, इससे हम सब प्रसन्न हैं, देश प्रसन्न है, और मैं ऐसा समझता हूँ कि इसके बाद ये विवाद समाप्त होना चाहिए और सारे देश को मिलकर भव्य राम मंदिर के निर्माण के लिए तत्पर होना चाहिए। आज का ये फैसला सीबीआई कोर्ट का भारत की अदालत की तारीख का एक काला दिन है, और मैं इसलिए कहता हूँ क्योंकि सुप्रीम कोर्ट ने 9 नवंबर को जो सिविल डिस्प्यूट के मुकदमे का फैसला दिया था, जजमेंट में सुप्रीम कोर्ट ने कहा था, अंग्रेजी में कहता हूँ कि सुप्रीम कोर्ट ने कहा था कि इट इज़ एन एग्रेरियस वायलेशन ऑफ रूल ऑफ लॉ। संविधान सामाजिक सौहार्द व भाईचारे में विश्वास करने वाला हर व्यक्ति उम्मीद व अपेक्षा करता है कि विशेष अदालत के इस तर्क विहीन निर्णय के विरुद्ध प्रांतीय व केंद्रीय सरकारें उच्च अदालत में अपील दायर करेंगी तथा बगैर किसी पक्षपात या पूर्वाग्रह के देश के संविधान और कानून की अनुपालना करेंगी। बड़ा सवाल इस डिबेट दे विच ये पूछा जाएगा कि बाबरी विवाद के अदालती फैसले ने देश में कीड़ी बहस छेड़ी, इसे तो सवाल असं पूछा कि पैनल साडा मौजूद है, उन्होंने तारुफ करा रहे हैं। हरचंद सिंह बाट सीनियर एडवोकेट ने सारी प्रोसीडिंग चंगी तरह समझते हैं, सीबीआई दे विच की रोल रहा, सियासत का की रोल रहा, यह सब कुछ चंगी तरह जानते, इस करके बाट साहब सद्या। HS बाट साहब बहुत स्वागत है सर तुहाडा। अरविंदर शेरगिल भारतीय जनता पार्टी के बुलाए हैं, तो चंगी तरह इन सारे मामलों को बड़ा बारीकी ना समझदे, तो आपकी पार्टी लाइन पर रह के भी की गल करनी इन्होंने, तो सियासत है जी विरोधी की कह रही है उसते की गल करनी, इस करके मिस्टर शेरगिल सद्या। अरविंदर शेरगिल तुहाडा बहुत स्वागत है सर। सत श्रीकाल जी। गुरमीत मांगट कांग्रेस से बुला रहे हैं, तो यूपी की सियासत को बहुत चंगी तरह समझते हैं, तो जी इस वक्त कांग्रेस सियासत कर रही है उसते इन्हों का रोल समझांगे कि कांग्रेस इस मुद्दे पर खुल के क्यों नहीं बोल पा रही। गुरमीत मांगट तुहाडा बहुत स्वागत है। सब तो पहला सवाल अरविंदर शेरगिल तुहानू करना चाहूँगा। अरविंदर शेरगिल तुसी सारे ने सर स्वागत किया इस फैसले का, खुशी भी मनाई,
इस तो बाद अगर होर कानूनी तरीकों भी भुगतनिया पै सकतियाँ वो तुहाडी पार्टी का भी निर्णय होगा फैसला होगा तुसी कित्थे जाना। रविंदर शेरगिल मेरा तो वह सवाल आ जिहड़े लोग पुछते पे आ फिर बाबरी मस्जिद ज जिन्हों विवादत ढांचा तुम कहने हो सर वो डिगया किन्ने सी फिर के पी भाजी उस टाइम के उत्ते 1992 च कांग्रेस की सरकार सी। पहली गल तो यह साढ़े लिए बहुत ही इतिहासिक फैसला है। यह फैसला साढ़े लिए कोई सियासत नहीं है, यह साड़ी आस्था के नाल जुड़िया होया है। उस टाइम एक कांग्रेस हर वक्त एक कॉन्सपिरेसी की गेम खेडती है अपने वोट बैंक पॉलिटिक्स के लिए बहुत गिरी हुई नीति तैयार की जिथे उन्हें करोड़ों ही बाबरी मस्जिद ने डेगी कोर्ट ने दसता कोर्ट ने बिलकुल किसी ने धक्का करके सारा मॉब सी उस टाइम मॉब ने क्रिएट किया उस टाइम वो प्लैंड नहीं सी कोई। मैं समझा शेरगिल साहब मैं समझा कि मॉब है जी कट्ठी तुसी कीती सी सांभी नहीं गई ये समझा नहीं कठी कठी तो उत्थे गई सी सारी दी सारी हां साम भी नहीं गई डेफिनेटली उत्थे सरकार ने जान के विच अपने बंदे पाए कॉन्स्पिरेसी कीती तुड़वाया केड़ी सरकार ने बंदे पाते शेरगिल साहब सारी दी सारी जिन्नी डॉक्यूमेंटल प्रूफ दित्ती उन्होंने सारी दी सारी जिहड़ी नहीं सर तुसी कह रहे हो ना सरकार ने बंदे पाते विच सर सरकार मैं पूछ रहा सर केड़ी सरकार ने बंदे पाते सर उत्थे कांग्रेस सरकार सी जी उस टाइम दे उत्ते। चलो ठीक है सर ठीक है शेरगिल साहब वापस आऊंगा। हाँ मिस्टर मांगट ये सारी कॉन्सपिरेसी जड़ तुसी हो केपी जी सब तो पहला तो मैं शेरगिल साहब का विरोध दर्ज करता है जड़ा इन्होंने कानून लिया किसानों के लिए ओदे लिए काली पट्टी दिखा के। दूजी गल रथ यात्रा भी कांग्रेस ने कढ़ी सी रथ यात्रा भी कांग्रेस ने कढ़ी सी पाठ साहब दस देंगे 120 आईपीसी के अधीन कॉन्सपिरेसी जिहड़ा कॉन्सपिरेटर हुंदा वो इक्वली वो हुंदा है ਲੋਕਾਂ ਨੂੰ ਪਿੰਡਾਂ 'ਚ ਤੁਸੀਂ ਕੱਢ ਕੇ ਲੈ ਕੇ ਗਏ ਅਦਾਲਤ ਸੁਪਰੀਮ ਕੋਰਟ ਦੇ ਵਿੱਚ ਤੁਹਾਡੇ ਮੁੱਖ ਮੰਤਰੀ ਕਲਿਆਣ ਸਿੰਘ ਨੇ ਹਲਫਨਾਮਾ ਦਿੱਤਾ ਬੀਜੀਐਸਸੀ ਵੀ ਵਿਲ ਇਨਸ਼ੋਰ ਦੀ ਸਟਰਕਚਰ ਰਿਮੇਨਸ ਕੋਈ ਏਦਾਂ ਦੀ ਵਾਰਦਾਤ ਨਹੀਂ ਹੋਊਗੀ ਕਾਂਸਪਰੇਸੀ ਅਸੀਂ ਕਰਤੀ ਚਲੋ ਕੋਈ ਗੱਲ ਨਹੀਂ ਇਹ ਤਾਂ ਦੇਸ਼ ਨੂੰ ਪਤਾ ਹੈ ਦੇਸ਼ ਦੇ ਹਰੇਕ ਬੰਦੇ ਨੂੰ ਪਤਾ ਆ ਵੀ ਕਿਹਨੇ ਕੀਤੀ ਕੀ ਰਹੀ ਗੱਲ ਕੇਪੀ ਜੀ ਇਹਨਾਂ ਦੇ ਕੋਲ ਫੰਡ ਹਲੇ ਤੁਸੀਂ ਸ਼ੁਕਰ ਕਰੋ ਇਹਨਾਂ ਨੇ ਪੰਡਿਤ ਨਹਿਰੂ ਦਾ ਨਾਂ ਨਹੀਂ ਲੈਤਾ ਸੋ ਇਹ ਦੇ ਆਰ ਵੈਰੀ ਗੁੱਡ ਇਨ ਬਲੇਮਿੰਗ। ਠੀਕ ਹੈ ਮਿਸਟਰ ਮਾਂਗੜ ਮੈਂ ਵਾਪਸ ਆਉਂਗਾ ਤੁਹਾਡੇ ਕੋਲ। ਸ਼ੇਰਗਿਲ ਜੀ ਕੀ ਹੁਣ ਭਾਰਤੀ ਜਨਤਾ ਪਾਰਟੀ ਜਾਂ ਤੁਹਾਡੀ ਸਰਕਾਰ ਸੀਬੀਆਈ ਨੂੰ ਇਹ ਕਹੂਗੀ ਜੋ ਸੀਬੀਆਈ ਇਹ 300 ਪੰਨਿਆਂ ਦਾ ਫੈਸਲਾ ਪੜ੍ਹ ਲੂਗੀ ਕਿ ਇਸ ਨੂੰ ਚੈਲੰਜ ਕੀਤਾ ਜਾਵੇ ਕਿਉਂਕਿ ਸੀਬੀਆਈ ਤਾਂ ਸਰ ਹਾਰ ਗਈ ਹੈ ਤੇ ਤੁਹਾਡੇ ਅੰਡਰ ਹੈ ਸੀਬੀਆਈ। ਸ਼ੇਰਗਿਲ ਜੀ ਇਹ ਤਾਂ ਜੋ ਕਾਨੂੰਨੀ ਕਾਰਵਾਈ ਕਰਨੀ ਆ ਉਹਦੇ ਤੇ ਕਰੀ ਜਾਊਗੀ ਉਹ ਜੋ ਕਰਨਾ ਹੋਊਗਾ ਹਾਈ ਕਮਾਂਡ ਨੇ ਸਾਰਾ ਕਰਨਾ ਉਹਨਾਂ ਨੇ ਕਰਨਾ ਹੈ ਇਹ ਕਾਨੂੰਨੀ ਕਾਰਵਾਈ ਸਰਕਾਰ ਨੇ ਕਰਨੀ ਹੈ ਇਹਦੇ ਚ ਮੈਂ ਨਹੀਂ ਦੱਸ ਸਕਦਾ ਵੀ ਕੀ ਹੋਣਾ ਬਿਕੋਜ਼ ਇਹ ਕਾਨੂੰਨ ਦੇ ਦਾਇਰੇ ਦੇ ਅੰਦਰ ਹੈ। ਬੜਾ ਬਚ ਬਚਾ ਕੇ ਜਵਾਬ ਦੇ ਰਹੇ ਹੋ ਸ਼ੇਰਗਿਲ ਜੀ ਤੁਸੀਂ ਤੁਹਾਡੇ ਲੀਡਰ ਸਰ ਜਿਹੜੇ ਇਹਦੇ ਵਿੱਚੋਂ ਬਰੀ ਹੋਏ ਆ ਉਹ ਕਹਿੰਦੇ ਆ ਇਹ ਤਾਂ ਅਭੀ ਝਾਕੀ ਹੈ ਮਥੁਰਾ ਕਾਸ਼ੀ ਅਭੀ ਬਾਕੀ ਹੈ ਸਰ ਤੁਸੀਂ ਕਹਿੰਦੇ ਸਿਆਸਤ ਨਹੀਂ ਕਰ ਰਹੇ ਅਸੀਂ ਜੇ ਕਹਿੰਦੇ ਤਾਂ ਕਿਸੇ ਹੋਰ ਲੀਡਰ ਦਾ ਬਿਆਨ ਵੀ ਸੁਣਾ ਦਿੰਦਾ ਸਰ। ਦੇਖੋ ਕੇ ਪੀ ਜੀ ਇਹ ਰਾਮ ਮੰਦਿਰ ਤਾਂ ਬਣੇਗਾ ਹੀ ਬਣੇਗਾ ਰਾਮ ਮੰਦਿਰ ਦੇ ਵਿੱਚ ਸਾਰੀ ਆਸਥਾ ਜੁੜੀ ਹੋਈ ਹੈ ਇਹ ਅੱਜ ਤੋਂ ਨਹੀਂ 300 ਸਾਲਾਂ ਤੋਂ ਜਿੰਨੇ ਇਸ ਨਾਲ ਜੁੜੇ ਹੋਏ ਨੇ ਉੱਥੇ ਜਾ ਕੇ ਉਸ ਟਾਈਮ ਤੋਂ ਆਪਣਾ ਸੀਸ ਨਵਾਉਂਦੇ ਨੇ ਉੱਥੇ 300 ਸਾਲਾਂ ਤੱਕ ਇਹੀ ਚੱਲਿਆ ਹੁੰਦਾ ਇਹ ਤਾਂ ਤੁਸੀਂ ਜਿਹੜੀਆਂ ਗੱਲਾਂ ਕਰ ਰਹੇ ਹੋ ਅਦਰਵਾਈਜ਼ ਇਹ ਤਾਂ ਬੇਸਿਕਲੀ ਮੰਗਟ ਆਪਣਾ ਕਹਿ ਰਹੇ ਨੇ ਮੰਗਟ ਸਾਹਿਬ ਕਿ ਅਸੀਂ ਕੋਈ ਕੌਨਸਪਿਰੇਸੀ ਨਹੀਂ ਕਰਦੇ ਕੌਨਸਪਿਰੇਸੀ ਸ਼ੁਰੂ ਤੋਂ ਹੀ ਕਾਂਗਰਸ ਦਾ ਇੱਕ ਉਹਨੇ ਨੀਅਤ ਰਹੀ ਆ ਵੀ ਕਿੱਦਾਂ ਵੋਟ ਬੈਂਕ ਨੂੰ ਡਿਵਾਈਡ ਕਰਨਾ ਹੈ ਇਹਨਾਂ ਦੀ ਸ਼ੁਰੂ ਤੋਂ ਹੀ ਨੀਤੀ ਰਹੀ ਆ ਇੱਕ ਸਿਆਸਤ ਦੀ ਚਲੋ ਇਹ ਤਾਂ ਬਿਲਕੁਲ ਜੁੜੀ ਹੋਈ ਹੈ ਬਿਲਕੁਲ ਠੀਕ ਹੈ ਸ਼ੇਰਗਿਲ ਸਾਹਿਬ ਇਹਨਾਂ ਦੀ ਵੀ ਨੀਤੀ ਰਹੀ ਆ ਨੀਤੀ ਤੁਹਾਡੀ ਵੀ ਹੈ ਸਰ ਇੱਕ ਛੋਟਾ ਜਿਹਾ ਬ੍ਰੇਕ ਲੈ ਕੇ ਵਾਪਸ ਆਊਂਗਾ ਸਰ ਵਾਪਸ ਆ ਰਹੇ ਹਾਂ ਬ੍ਰੇਕ ਤੋਂ ਬਾਅਦ ਫਿਰ ਕਿਸ ਨੇ ਢਾਈ ਬਾਬਰੀ ਸਾਡਾ ਸਵਾਲ ਇਹ ਹੈ ਇਹ ਸਵਾਲ ਅਸੀਂ ਕਾਨੂੰਨੀ ਨੁਕਤਿਆਂ ਦੇ ਤਹਿਤ ਪੁੱਛ ਰਹੇ ਹਾਂ ਜੋ ਸਿਆਸਤ ਜਾਂ ਵਿਰੋਧੀ ਧਿਰਾਂ ਪੁੱਛ ਰਹੀਆਂ ਉਹ ਅਸੀਂ ਸਵਾਲ ਕਰ ਰਹੇ ਹਾਂ ਅਸੀਂ ਕਿਸੇ ਦੀਆਂ ਵੀ ਧਾਰਮਿਕ ਭਾਵਨਾਵਾਂ ਠੇਸ ਨਹੀਂ ਪਹੁੰਚਾਉਣਾ ਚਾਹੁੰਦੇ ਕਿ ਪਰ ਇਸ 'ਤੇ ਜੋ ਬਹਿਸ ਹੋਣੀ ਚਾਹੀਦੀ ਹੈ ਉਸ 'ਤੇ ਸਵਾਲ ਅਸੀਂ ਪੁੱਛਾਂਗੇ ਜ਼ਰੂਰ ਵਾਪਸ ਆ ਰਹੇ ਬਟਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਇਸ ਡਿਬੇਟ ਵਿੱਚ ਬਾਬਰੀ ਵਿਵਾਦ ਅਤੇ ਅਦਾਲਤੀ ਫੈਸਲੇ ਨੇ ਦੇਸ਼ ਵਿੱਚ ਕਿਹੜੀ ਬਹਿਸ ਛੇੜੀ। ਬਾਠ ਸਾਹਿਬ ਇਸ ਮੁੱਦੇ 'ਤੇ ਲਿਬਰਾਨ ਕਮਿਸ਼ਨ ਬਣਿਆ
उसने जो कुछ किया सारा उसनों पढ़िया भी होगा, मैनू लगता नहीं है, दोबारा दोबारा मैं दसा वो सी बी आई मिस्टर अडवाणी कल्याण सिंह हरा उमा भारती मुख सूत्रधार मानती रही है, उन्होंने भड़काऊ भाषणों मुरली मनोहर जोशी सारियां भी कहते रहे कि वो जी परिक्रमा करते सारा वो सी बी आई ने कहा। बाट साहब सी बी आई इस मामले में हुण अगे की करेगी, पहला सवाल। दूजा सवाल यह है सर, जिहड़ी हुण दी सियासत है वो सी बी आई की करन दोगी? बाट साहब के पी सिंह जी, मैं जिहड़ा ना ज्यादा जिहड़ा जो इहदा संविधानिक पहलू आ जां जो इहदा कानूनी पहलू आ उहदे तक ही सीमित रहांगा, पर जिहड़ा तुहाडा सवाल तुसीं कीता है ना उहदी बैकग्राउंड दे विच जाणा बहुत जरूरी है तां कि उह इहदे नाल लिंक हो सके। पहली तां गल जिहड़ी शेरगिल साहब ने जिहड़ी कही आ विद ऑल ड्यू रिस्पैक्ट कि उस वेले यूपी दे विच कल्याण सिंह दी गवर्नमेंट सी और कल्याण सिंह दी गवर्नमेंट सी और लॉ एंड ऑर्डर जिहड़ा इशू है उह सूबियां दा इशू हुंदा वा सेंटर दी उहदे विच कोई नहीं। बाट साहब मैं तां ही रोक गया सी सर, बाट साहब मैं इसे लिए अगो सवाल नहीं कीता सीगा, मैं तां ही रोक गया सीगा। हां ठीक है। हां ते उस जिहड़ी है लॉ एंड ऑर्डर जिहड़ी सिचुएशन है उह सूबियां दे अधिकार दे विच है, सेंटर दे विच नहीं। उस वेले भी इह एप्रीहेंशन सब नूं सी कि कोई मंदभागी जिहड़ी घटना वा उह वापर सकदी है, जिस तरह दे हालात पिछले लंबे कई सालों तो उस वेले क्रिएट किए गए। इस करके सुप्रीम कोर्ट ने नोटिस लिया इस गल का। सुप्रीम कोर्ट के यूपी की गवर्नमेंट ने हलफनामा दायर किया कि असी जिहड़ा ये विवादित ढांचा है इसनों कोई नुकसान नहीं होवा हुण देवांगे, असी पूरा अमन कानून की हालत जिहड़ी है वह बनाई रखांगे। सुप्रीम कोर्ट ने भी नैचुरली देखो स्टैचुटरी अथॉरिटी है, एक गवर्नमेंट है लोगों की चुनी हुई उस सूबे की जिदे को लॉ एंड ऑर्डर है, जो एक हलफनामा देते हैं तो नैचुरली है कि सुप्रीम कोर्ट की जजे साहबान लिए कोई ज्यादा जरा वा वो ये नहीं है कि शक किया जा सके, वो विश्वास करना बनता है। पर ये सारे कुछ के बावजूद ये चीज जी वापरी। मैं जी के पी सिंह जी ये गल कहना हूं कि असी जरा ना हिंदुस्तान के आम लोगों तुम फिल्मों के भी देखो तो यह कहा जाता कि साडा जिहड़ा कानून है वह अन्ना ते बोला है। मैं तो इस तो अगे जावांगा कि अन्ना ते बोला तो है पर लंघना भी है। तुसी देखो एक एड्डा वड्डा इशू होवे, सी बी आई उहदे विच इनवॉल्व होवे, हाई प्रोफाइल केस हो, 28 साल जिहड़े उह लग जाण इस गल नूं फैसला करन दे लई, इह साडा जिहड़ा पूरा लीगल सिस्टम है इहदे उत्ते सवाल जरूर उठदे है। और सी बी आई जिहड़ी साडी प्रीमियर एजेंसी है, जिहड़ी एक रिप्यूटेड एजेंसी है, कितने भी कोई यह जी गल होंगी है तो असं सब तो पहला हाई कोर्ट के सुप्रीम कोर्ट से मंग करते जाके जी यह जरा केस है वह सी बी आई सौंपया जाए, इंडिपेंडेंट एजेंसी समझी जाती है अजे भी। हूँ उन्होंने एक प्रोफेसनल जेडे उन्होंने इनवैसटीगेटर है ऑफिसर है, हूँ उन्होंने किस तरह की इनवैसटीगेशन की, किस तरह दी उन्होंने जज साहब सामने अपनी एविडेंस दी, कि वह सारे का सारा कुछ जो खिलर गया। हूँ जो सवाल है सी बी आई को ऑप्शन है, देखो जी ऑप्शन जोड़ा ना मतलब तुम वेख लो किन्ने बंदे 28 साल हो गए, इस तो बाद कोई नहीं समझ सकता कि जे सी बी आई जी है वह हाई कोर्ट के अपील कर दी है तो इलाहाबाद हाई कोर्ट के अपील पैगी इस गल की, उस अपील एडमिट हो जाना उसकी फाइनल सुनवाई के किन्ने साल लगने ने अगे ए बारे कोई जानकारी। हाँ जे पलटे जाणगे देखो कहना भी भविख च की होगा समय तो पहला दी गल है, पर मैं जिहड़ी जो मैं जो मोटी जी चीज पढ़ी है जो जजमेंट आई है हिंदी दे विच बहुत लंबी चौड़ी जजमेंट है मैं जो पढ़ रहा उहदे विच जिहड़ा वा बहुत घट चांस लग रहा। पहली तो गल इन्हां नूं ओपीनियन जिहड़ी लैणी पैणी है हायर ऑफिसर्स दी, लीगल जिहड़े एक्सपर्ट है उहनां दी कि वैदर अपील फाइल्ड वैदर दिस इज अ फिट केस दे विच अपील अगे फाइल कीती जा सकती है, ये ओपीनियन जिस तरह एजेंसियां दे विच लगदी है तो इन्हां नूं भी महीने ते साल जिहड़े आ दा फैसला करदे लगदे आ। पर जिस तरह का एक माहौल बन गया, जिस तरह का एक इंप्रेशन बन गया कि सी बी आई इंडिपेंडेंट एजेंसी उस तरह की नहीं रही है, उस साल दे विच अपील फाइल करनी है या उस जिहड़ा तुहाडा दूसरा सवाल है कि अपील का हश होगा
ਇਹ ਸਾਰੀਆਂ ਚੀਜ਼ਾਂ ਕੁਐਸਚਨ ਮਾਰਕ ਹੈ, ਇਹਦੇ ਤੇ ਸਵਾਲ ਖੜੇ ਹੁੰਦੇ ਆ। ਜੋ ਹਾਲਾਤ ਸਾਡੇ ਸਭ ਦੇ ਸਾਹਮਣੇ ਆ, ਇੱਕ ਸ਼ੰਕਾ ਦੇ ਘੇਰੇ ਦੇ ਵਿੱਚ ਸਾਰਾ ਕੁਝ ਜਿਹੜਾ ਵਾ ਉਹ ਵਿੱਚ ਆ। ਬਾਟ ਸਾਹਿਬ, ਇੱਕ ਸਵਾਲ ਮੇਰਾ ਹੋਰ, ਰਾਮ ਜਨਮ ਭੂਮੀ ਤੇ ਸਰ ਜਦੋਂ ਫੈਸਲਾ ਆਉਂਦਾ, ਉਦੋਂ ਸੁਪਰੀਮ ਕੋਰਟ ਕੀ ਕਹਿੰਦੀ ਆ ਤੇ ਇਸ ਫੈਸਲੇ ਦੇ ਵਿੱਚ ਇਸ ਢਾਂਚੇ ਬਾਰੇ ਕੀ ਕਹਿੰਦੀ ਆ? ਮੇਰਾ ਸਵਾਲ ਹੈ ਸਰ ਇਹ। ਮੈਂ ਬਿਲਕੁਲ ਤੁਹਾਡੀ ਗੱਲ ਨਾਲ ਸਹਿਮਤ ਹਾਂ ਜੀ, ਤੁਹਾਡਾ ਸਵਾਲ ਬਿਲਕੁਲ ਜਾਇਜ਼ ਹੈ। ਉਸ ਵੇਲੇ ਜਦੋਂ ਤੁਹਾਨੂੰ ਯਾਦ ਹੋਏਗਾ ਕਿ ਜੈਸਿਕਾ ਲਾਲ ਦਾ ਮਰਡਰ ਹੋਇਆ ਤੇ ਕਹਿੰਦੇ ਇਹਨੂੰ ਨਹੀਂ ਮਾਰਿਆ, ਤਾਂ ਸਵਾਲ ਉੱਠਿਆ ਸੀ ਵੀ ਕਿਹਨੇ ਮਾਰਿਆ ਉੱਥੇ। ਇਸੇ ਤਰ੍ਹਾਂ ਦੇ ਨਾਲ ਸੁਪਰੀਮ ਕੋਰਟ ਨੇ ਜਿਹੜੀ ਜੱਜਮੈਂਟ ਦਿੱਤੀ ਹੈ ਕਿ ਹਾਂ ਰਾਮ ਮੰਦਿਰ ਇੱਥੇ ਬਣਨਾ ਚਾਹੀਦਾ, ਉਹਦੇ ਵਿੱਚ ਬੜੀ ਸਟਰੋਂਗਲੀ ਉਹਨਾਂ ਨੇ ਆਬਜ਼ਰਵੇਸ਼ਨ ਆਪਦੀਆਂ ਦਿੱਤੀਆਂ, ਅਡਿਕਟਮੈਂਟ ਦਿੱਤੀਆਂ ਕਿ ਜਿਸ ਤਰੀਕੇ ਨਾਲ ਇਹ ਬਾਬਰੀ ਮਸਜਿਦ ਢਾਈ ਗਈ, ਇਹ ਸਾਡੇ ਸੰਵਿਧਾਨ ਦੀ ਫਾਊਂਡੇਸ਼ਨ, ਸਾਡੇ ਜਿਹੜੇ ਸੰਵਿਧਾਨ ਦੀ ਪ੍ਰੋਵੀਜ਼ਨਸ ਆ ਉਹਦੇ ਖਿਲਾਫ ਹੋਇਆ, ਇਹ ਬਿਲਕੁਲ ਗੈਰ ਕਾਨੂੰਨੀ ਜਿਹੜਾ ਕੰਮ ਹੋਇਆ। ਹੁਣ ਸਵਾਲ ਇਹ ਹੈ ਕਿ ਮਤਲਬ ਇਹਦੇ ਤੋਂ ਤਾਂ ਕੋਈ ਸ਼ੱਕ ਨਹੀਂ ਹੈ ਕਿ ਜਿਹੜਾ ਵਿਵਾਦਗ੍ਰਸਤ ਢਾਂਚਾ ਸੀ ਉਹਨੂੰ ਬੁਰੀ ਤਰ੍ਹਾਂ ਨਾਲ ਤੋੜਿਆ ਗਿਆ, ਔਰ ਉਹਨੂੰ ਤੋੜਨ ਦੇ ਵਿੱਚ ਤੇ ਉਹ ਭਾਸ਼ਣ ਕਰਨ ਦੇ ਵਿੱਚ ਉਹ ਸਾਰਾ ਕੁਝ ਟੀਵੀ ਦੇ ਉੱਤੇ ਸਾਰਾ ਕੁਝ ਜਿਹੜਾ ਵਾ ਆਡੀਓ ਵੀਡੀਓ ਦੀਆਂ ਐਵੀਡੈਂਸ ਸਾਰੀਆਂ ਹੈ, ਪਰ ਇਹਦੇ ਬਾਵਜੂਦ ਜਿਹੜਾ ਵਾ ਉਹ ਜੱਜ ਸਾਹਿਬ ਨੇ ਕਿਹਾ ਕਿ ਨਹੀਂ, ਇਹਦੇ ਵਿੱਚ ਜਿਹੜੇ ਆ ਕੋਈ ਐਂਟੀ ਸੋਸ਼ਲ ਐਲੀਮੈਂਟ ਸੀ ਉਹ ਲੋਕ ਇਹਦੇ ਵਿੱਚ ਸੀ। ਹੁਣ ਐਂਟੀ ਸੋਸ਼ਲ ਐਲੀਮੈਂਟ ਜਿਹੜੇ ਆ ਉਹ ਕਿਹਨਾਂ ਨੇ ਰੋਕਣੇ ਸੀ, ਕਿੱਥੋਂ ਆਏ, ਉਹ ਕੌਣ ਸਨ, ਉਹਨਾਂ ਨੂੰ ਲਾਉਣ ਵਾਲੇ ਜਿਹੜੇ ਲੱਖਾਂ ਦੀ ਗਿਣਤੀ ਦੇ ਵਿੱਚ ਕੌਣ ਸਨ, ਇਹ ਸਾਰਾ ਸਵਾਲ ਜਿਹੜਾ। ਠੀਕ ਹੈ ਸ਼ੇਰਗਿੱਲ ਜੀ, ਸ਼ੇਰਗਿੱਲ ਜੀ ਤੁਸੀਂ ਕਿਹਾ ਸੀਗਾ ਉਦੋਂ ਦੀਆਂ ਸਰਕਾਰਾਂ ਨੇ, ਸਰ ਤੁਹਾਨੂੰ ਜਵਾਬ ਮਿਲ ਗਿਆ, ਉਦੋਂ ਸਰਕਾਰ ਕਿੰਦੀ ਸੀਗੀ? ਜਵਾਬ ਮਿਲ ਗਿਆ ਜੀ, ਉਸ ਟਾਈਮ ਦੇ ਉੱਤੇ ਸਰਕਾਰਾਂ ਸਾਰੀਆਂ, ਚਾਹੇ ਸਟੇਟ ਦੀਆਂ ਸਰਕਾਰਾਂ ਨੇ ਇਹ ਕਹਿੰਦੇ ਨੇ, ਪਰ ਉਹ ਇਨਫਲੂਐਂਸ ਡੈਫੀਨਿਟਲੀ ਸੈਂਟਰ ਗਵਰਨਮੈਂਟ ਦੇ ਥੱਲੇ ਸੀਗੀਆਂ ਉਹਨਾਂ ਦੇ। ਸਰ ਸਰ ਸ਼ੇਰਗਿੱਲ ਜੀ ਆਪਾਂ ਨੂੰ ਜੋ ਸੂਟ ਕਰਦਾ ਸਰ ਆਪਾਂ ਉਹ ਕਹਿ ਰਹੇ ਆ ਸਰ, ਇੱਕ ਸਰ ਲਾ ਐਂਡ ਆਰਡਰ, ਸਰ ਲਾ ਐਂਡ ਆਰਡਰ ਸ਼ੇਰਗਿੱਲ ਜੀ ਸੂਬਾ ਸਰਕਾਰ ਦੇ ਅਧਿਕਾਰ ਖੇਤਰ ਵਿੱਚ ਆਉਂਦਾ ਸ਼ੇਰਗਿੱਲ ਜੀ। ਅੱਜ ਵੀ ਜੱਜ ਸਾਹਿਬ ਦੀ ਜੱਜਮੈਂਟ ਦੇ ਵਿੱਚ ਉਹਨਾਂ ਨੇ ਇਹ ਕਿਹਾ ਕਿ ਸਾਨੂੰ ਕੋਈ ਇਫੈਕਟਿਵ ਨਹੀਂ ਮਿਲਿਆ, ਕੌਜ਼ ਨਹੀਂ ਮਿਲਿਆ ਜਿਹਦੇ 'ਚ ਇਹ ਅਸੀਂ ਇੰਪਲੀਕੇਟ ਕਰੀਏ ਇਹਨਾਂ ਨੂੰ, ਇਸੇ ਕਰਕੇ ਉਹਨਾਂ ਨੂੰ ਕੋਈ ਵੀ ਕੰਕਲੂਸਿਵ ਉਹਦੇ 'ਚ ਨਹੀਂ ਮਿਲੇ ਇਸ਼ੂਜ਼ ਜਿਹਦੇ ਪਿੱਛੇ ਕਰੀਏ। ਅੱਜ ਤੋਂ ਜਦੋਂ ਗੱਲ ਕਰਦੇ ਹਾਂ, ਜਦੋਂ ਇਲਾਹਾਬਾਦ ਹਾਈ ਕੋਰਟ ਨੇ ਆਰਡਰ ਦਿੱਤਾ ਸੀਗਾ ਜਦੋਂ ਡਿਗਿੰਗ ਦਾ, ਉਸ ਟਾਈਮ ਦੇ ਵਿੱਚ ਵੀ ਉਹਦੇ 'ਚ ਉਨਾ ਹੀ ਹਿੰਦੂ ਮੁਸਲਿਮ ਸਾਰੇ ਧਰਮਾਂ ਦੇ ਬੰਦੇ ਸੀਗੇ। ਉਸ ਤੋਂ ਇਹਦੇ ਪੁਰਾਣੇ ਰਿਕਾਰਡ ਐਵੀਡੈਂਸ ਆਨਰੇਬਲ ਸੁਪਰੀਮ ਕੋਰਟ ਆਫ ਇੰਡੀਆ ਨੇ ਇੱਕ ਇੱਕ ਤੱਥਾਂ ਦੇ ਨਾਲ ਡਿਟੇਲ ਕੀਤਾ। ਤੱਥਾਂ ਦੇ ਵਿੱਚ ਇਹ ਦੱਸਿਆ ਕਿ 300 ਸਾਲਾਂ 'ਚ ਉਸ ਆਸਥਾ ਦੇ ਨਾਲ ਲੋਕ ਜੁੜੇ ਹੋਏ ਸੀਗੇ, ਲੋਕਾਂ ਦੀ ਬਿਲੀਫ ਉੱਤੇ ਜੁੜੀ ਹੋਈ ਸੀ, ਉਹ ਤੋਂ ਹੋਰ ਸਾਰੇ ਦੇ ਸਾਰੇ ਰਿਕਾਰਡ ਪ੍ਰੋਪਰ ਤਰੀਕੇ ਨਾਲ ਹਰ ਚੀਜ਼ ਉਹਦੇ 'ਚ ਲਾਏ ਹੋਏ ਨੇ। ਹੁਣ ਆਪਾਂ ਇਹ ਨਹੀਂ ਕਹਿ ਸਕਦੇ ਜਦੋਂ ਉਹ ਚੀਜ਼ ਇੱਕ ਵਾਰ ਕ੍ਰੀਏਟ ਹੋ ਗਈ ਸੀ, ਉਸ ਤੋਂ ਬਾਅਦ ਇਹ ਦੂਸਰਾ ਮੁੱਦਾ ਹੈ ਉਹਦਾ, ਉਹ ਪਹਿਲਾਂ ਮੇਸਿਕ ਮੁੱਦੇ ਦੇ ਵਿੱਚ ਸਾਰਾ ਕੁਝ ਕਲੀਅਰ ਹੋ ਗਿਆ ਸੀ, ਇਹ ਦੂਸਰਾ ਮੁੱਦਾ ਹੈ ਜਿਹਦੇ 'ਚ ਹੁਣ ਕਲੀਅਰ ਹੈ ਕਿ ਇਹਨਾਂ ਨੇ ਇੱਕ ਕੌਨਸਪਰੇਸੀ ਦੇ ਹਿਸਾਬ ਨਾਲ, ਇਹਨਾਂ ਨੇ ਇੱਕ ਆਪਣੀ ਵੋਟ ਬੈਂਕ ਪੋਲਿਟਿਕਸ ਦੇ ਨਾਲ ਲੋਕਾਂ ਨੂੰ ਡਿਵਾਈਡ ਕਰਨ ਦੇ ਵਿੱਚ, ਇਹਨਾਂ ਨੇ ਹਿੰਦੂ ਮੁਸਲਿਮ ਨੂੰ ਡਿਵਾਈਡ ਕਰਨ ਦੇ ਵਿੱਚ ਆਪਣਾ ਵੋਟ ਬੈਂਕ ਦਾ ਕੀਤਾ, ਔਰ ਲੱਖਾਂ ਲੋਕ ਔਰ ਰਾਮ ਮੰਦਿਰ ਜਿਹੜੇ ਇਹਨਾਂ ਨੇ ਡਿਲੇ ਕੀਤਾ, ਇਹਨਾਂ ਨੇ ਲੀਗਲਿਟੀ ਦੇ ਵਿੱਚ ਜਾ ਕੇ ਆਸਥਾ ਨਾਲ ਜੁੜੇ ਹੋਏ ਨੇ। ਮੈਂ ਤੁਹਾਨੂੰ ਦੱਸਿਆ ਕਿ 300 ਸਾਲਾਂ ਚ ਉੱਥੇ ਬਾਬਰੀ ਮਸਜਿਦ ਹੋਣ ਦੇ ਬਾਵਜੂਦ ਵੀ ਲੋਕੀ ਕਰੋੜਾਂ ਹਿੰਦੂ ਆਪਣਾ ਸੀਸ ਨਵਾ ਕੇ ਉੱਤੇ ਮੱਥਾ ਟੇਕ ਕੇ ਆਉਂਦੇ ਨੇ। ਚਲੋ ਠੀਕ ਹੈ ਸਰ, ਮੈਂ ਇੱਕ ਛੋਟਾ ਬ੍ਰੇਕ ਲੈਣਾ, ਬ੍ਰੇਕ ਤੋਂ ਵਾਪਸ ਆਊਂਗਾ। ਸਿਆਸਤ ਆਪਦੇ ਤਰੀਕੇ ਨਾਲ ਸਭ ਕੁਛ ਤੈਅ ਕਰਦੀ ਹੈ, ਸਿਆਸਤ ਨੂੰ ਜਦੋਂ ਸੂਟ ਕਰਦਾ ਉਦੋਂ ਇਹ ਕਹਿ ਦਿੰਦੀ ਹੈ ਕਿ ਜਿਹੜਾ ਲਾ ਐਂਡ ਆਰਡਰ ਹੈ ਉਹ ਕਿਹਦੇ ਅੰਡਰ ਹੈਗਾ, ਜੋ CBI ਹੈ ਉਹ ਕਿਸ ਤਰੀਕੇ ਨਾਲ ਕੰਮ ਕਰਦੀ ਹੈ, ਸਿਆਸਤ ਆਪਦੀਆਂ ਤਰੀਕਾ ਕਰਦੀ ਹੈ। ਪਰ ਸਵਾਲ ਉਦੋਂ ਦੀ ਕੇਂਦਰ ਸਰਕਾਰ 'ਤੇ ਵੀ ਉੱਠਣੇ ਚਾਹੀਦੇ ਆ, ਉਦੋਂ ਦੀ ਸੂਬਾ ਸਰਕਾਰ 'ਤੇ ਵੀ ਉੱਠਣੀ ਚਾਹੀਦੀ ਹੈ, ਇਹਨਾਂ ਸਵਾਲਾਂ ਦੇ ਵਿਚਾਲੇ ਇਹ ਸਵਾਲ ਵੀ ਉੱਠਣਾ ਚਾਹੀਦਾ ਕਿ ਚਾਰਜਸ਼ੀਟ ਕਦੋਂ ਦਾਖਲ ਹੋਈ ਸੀ, ਚਾਰਜ ਫਰੇਮ ਕਦੋਂ ਕੀਤੇ ਗਏ ਸੀਗੇ, ਉਦੋਂ ਕਿਹੜੀ ਸਿਆਸਤ ਦੀ ਕੀ ਭੂਮਿਕਾ ਰਹੀ ਅਤੇ ਕਿਹੋ ਜਿਹੇ ਸਬੂਤ ਉਹਨਾਂ ਨੇ ਅਦਾਲਤ ਆ ਕੇ ਰੱਖੇ, ਇਹ ਸਵਾਲ ਵੀ ਪੁੱਛਣੇ ਚਾਹੀਦੇ ਆ। ਵਾਪਸ ਆ ਰਹੇ ਹਾਂ ਬ੍ਰੇਕ ਤੋਂ ਬਾਅਦ। ਅਸੀਂ ਵੱਡਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਬਾਬਰੀ ਵਿਵਾਦ ਅਤੇ ਅਦਾਲਤੀ ਫੈਸਲੇ ਨੇ ਦੇਸ਼ ਵਿੱਚ ਕਿਹੜੀ ਬਹਿਸ ਛੇੜੀ? ਗੁਰਮੀਤ ਮਾਂਗਟ, ਮੇਰਾ ਸਵਾਲ ਇਹ ਸਰ, ਚਾਰਜਸ਼ੀਟ ਕਦੋਂ ਦਾਖਲ ਹੋਈ ਸੀ, ਕਦੋਂ ਇਹ ਚਾਰਜ ਫਰੇਮ ਕੀਤੇ ਗਏ, ਉਦੋਂ ਤੁਹਾਡੀ ਪਾਰਟੀ ਦੀ ਕੀ ਭੂਮਿਕਾ ਰਹੀ? ਗੁਰਮੀਤ ਮਾਂਗਟ। KP ਜੀ ਦੇਖੋ, ਜਿਹੜਾ ਸਾਡਾ ਪ੍ਰੈਸ ਰਿਲੀਜ਼ ਹੈਗਾ ਉਹ ਤਾਂ ਤੁਹਾਡੇ ਕੋਲ ਅੱਜ ਆ ਹੀ ਗਿਆ ਹੋਣਾ। ਹੁਣ ਜਿਹੜਾ ਤੁਸੀਂ ਸਵਾਲ ਪੁੱਛਦੇ ਹੋ ਵੀ ਚਾਰਜਸ਼ੀਟ ਕਦੋਂ ਕੀਤੀ ਗਈ ਸੀ, ਦੇਖੋ ਚਾਰ ਜਿਹੜੀ ਸਪਲੀਮੈਂਟਰੀ ਚਾਰਜਸ਼ੀਟ ਸੀਗੀ ਉਹ ਜਦੋਂ BJP ਦੀ ਸਰਕਾਰ ਸੀ ਉਦੋਂ ਫਾਈਲ ਕੀਤੀ ਗਈ ਹੈ, ਤੁਸੀਂ ਆਪਦਾ ਰਿਕਾਰਡ ਚੈੱਕ ਕਰ ਸਕਦੇ ਹੋ। ਜਿਹੜੀ ਫਾਈਨਲ
ਫਾਈਨਲ ਚਾਰਜ ਸ਼ੀਟ ਸੀਗੀ ਦ ਬੀਜੇਪੀ ਵਾਜ ਇਨ ਪਾਵਰ ਇਨ ਸੈਂਟਰ ਐਂਡ ਆਈ ਹੈਵ ਅਥੈਂਟਿਕ ਸੋਰਸ ਟੂ ਵੈਰੀਫਾਈ ਦੈਟ ਠੀਕ ਹੈ ਜੀ ਦੂਜੀ ਗੱਲ ਵੀ ਗੱਲ ਆਪਾਂ ਡਿਸਕਸ ਕਰ ਰਹੇ ਹਾਂ ਵੀ ਉਹ ਸਟਰਕਚਰ ਕਿਹਨੇ ਡਿਮੋਲਿਸ਼ ਕੀਤਾ ਤੇ ਰਾਮ ਮੰਦਰ ਨੂੰ ਵਿੱਚ ਨਾ ਇਨਵੋਲਵ ਕੀਤਾ ਜਾਵੇ ਮੇਰੀ ਸ਼ੇਰਗਿੱਲ ਸਾਹਿਬ ਨੂੰ ਬੜੀ ਗੁਜ਼ਾਰਿਸ਼ ਹੈ ਦੈਟ ਇਜ਼ ਅ ਥਿੰਗ ਆਫ ਪਾਸਟ ਸੁਪਰੀਮ ਕੋਰਟ ਨੇ ਵਰਡਿਕਟ ਦਿੱਤਾ ਅਸੀਂ ਉਹਦਾ ਰਿਸਪੈਕਟ ਕਰਦੇ ਹਾਂ ਠੀਕ ਹੈ ਹੁਣ ਗੱਲ ਇਹ ਹੈ ਵੀ ਇੰਟੈਂਟ ਤੁਸੀਂ ਆਪਦੇ ਆਪ ਨੂੰ ਬਚਾ ਰਹੇ ਹੋ ਗੁਰਮਿਤ ਮਾਂਗਟ ਆਪਦੀ ਸਕਿਨ ਸੇਵ ਕਰ ਰਹੇ ਹੋ ਤੁਸੀਂ ਇਹ ਸਾਰੇ ਮੁੱਦੇ ਆਪਸ ਜੁੜੇ ਹੋਏ ਆ ਮਾਂਗਟ ਸਾਹਿਬ ਇਹ ਸਾਰੇ ਮੁੱਦੇ ਆਪਸ ਜੁੜੇ ਹੋਏ ਆ ਬਿਲਕੁਲ ਨਹੀਂ ਕੇਪੀ ਜੀ ਬਿਲਕੁਲ ਜੁੜੇ ਹੋਏ ਆ आचार्य धर्मिंदर सर बाहर आके कहते हैं मांगड़ साहब आचार्य धर्मिंदर बाहर आके कहते हैं ये तो अभी झाकी है मथुरा काशी अभी बाकी है सारे इन तुसी बोलते भी नहीं पाएगे पता नहीं क्यों नहीं बोलते पे तुसी के तुसी भी डरते हो सर हिंदू वोट बैंक तो डर लगता पे हाँ सारे मंच ये मंच कदे भी किसी धर्म नहीं बनता सर पर सियासत की लाइन क्लीयर होनी चाहिए पता होना चाहिए तुम्हें ਦੂਜੀ ਸੇਮ ਸਟੇਟਮੈਂਟ ਵਾਸ ਮੇਡ ਬਾਏ ਵਿਨੇ ਕਟਿਆਰ ਹੁਣ ਮੌਜੂਦ ਹੁਣ ਇਹ ਮੈਂ ਤੁਹਾਨੂੰ ਜਿਹੜੀ ਇੰਟੈਂਟ ਦੀ ਗੱਲ ਕਰਨਾ ਚਾਹ ਰਿਹਾ ਸੀਗਾ ਇਹ ਸਰਕਾਰ ਦਾ ਇੰਟੈਂਟ ਜਿਹੜਾ ਸ਼ੇਰਗਿੱਲ ਸਾਹਿਬ ਮੈਨੂੰ ਤੇ ਸਾਡੀ ਪਾਰਟੀ ਨੂੰ ਅਕਿਊਜ਼ ਕਰ ਰਹੇ ਆ ਵੀ ਕ੍ਰਿਮੀਨਲ ਡਿਸਹਾਰਮਨੀ ਫੈਲਾਉਂਦਾ ਇਹ ਇਹਨਾਂ ਦਾ ਇਹਨਾਂ ਦੀ ਮੇਨ ਆਈਡੋਲੋਜੀ ਇਹ ਆ ਕ੍ਰਿਮੀਨਲ ਹੇਟਰਿਜ਼ਮ ਇਹ ਦੇਸ਼ ਦੇ ਵਿੱਚ ਫੈਲਾਉਣਾ ਚਾਹੁੰਦੇ ਆ ਹੁਣ ਮੇਰਾ ਸਵਾਲ ਹੈ ਸ਼ੇਰਗਿੱਲ ਸਾਹਿਬ ਨੂੰ ਵੀ ਚਲੋ ਮੰਨਿਆ ਵੀ ਉਦੋਂ ਇੰਨੀ ਵੀਡੀਓਗ੍ਰਾਫੀ ਨਹੀਂ ਸੀ ਇੰਨੇ ਫੋਨ ਨਹੀਂ ਸੀਗੇ ਕਪਿਲ ਮਿਸ਼ਰਾ ਦੇ ਖਿਲਾਫ ਅਥੈਂਟਿਕ ਐਵੀਡੈਂਸ ਹੈ ਉਹਦੇ ਉਹਨੇ ਹੇਟ ਸਪੀਚ ਦਿੱਤੀ ਹੈ ਉਹ ਵੀ ਤੁਰਿਆ ਫਿਰਦਾ ਸੜਕਾਂ ਤੇ ਉਹ ਵੀ ਸਾਡੇ ਮੱਥੇ ਲਾ ਦਿਓ ਤੁਹਾਡੇ ਦਿੱਲੀ ਦੀ ਪੁਲਿਸ ਤੁਹਾਡੇ ਹੋਮ ਮਿਨਿਸਟਰੀ ਦੇ ਕੰਟਰੋਲ ਥੱਲੇ ਹੈ ਗਵਰਨਮੈਂਟ ਆਫ ਇੰਡੀਆ ਦੇ ਕੰਟਰੋਲ ਉਹ ਡੀਸੀ ਉੱਥੋਂ ਦਾ ਏਸੀਪੀ ਮੌਕੇ ਤੇ ਮੌਜੂਦ ਹੈ ਠੀਕ ਹੈ ਐਂਡ ਇਨ ਸਪਾਈਟ ਆਫ ਦੈਟ ਹੀ ਵਾਕਸ ਅਵੇ ਜਿਹੜੇ ਹੋਰ ਲੋਕੀ ਆ ਉਹਨਾਂ ਨੂੰ ਤਾਂ ਤੁਸੀਂ ਲੱਭ ਲੱਭ ਕੇ ਉਹਨਾਂ ਦੀਆਂ ਪਤਾ ਨਹੀਂ ਕਿੱਥੋਂ ਲੱਭ ਲੱਭ ਕੇ ਕਰ ਰਹੇ ਹੋ ਵਾਈ ਇਜ਼ ਹੀ ਰੋਮਿੰਗ ਅਰਾਊਂਡ ਚਲੋ ਠੀਕ ਹੈ ਮਿਸਟਰ ਮੰਗਟ ਠੀਕ ਹੈ ਸ਼ੇਰਗਿੱਲ ਜੀ ਮੈਨੂੰ ਇੱਕ ਸਵਾਲ ਦਾ ਜਵਾਬ ਦੇ ਦਿਓ ਸਰ ਉਦੋਂ ਰੱਥ ਯਾਤਰਾ ਹੋਈ ਸੀ ਉਹਦੇ ਵਿੱਚ ਕੋਈ ਦੰਗਾ ਫਸਾਦ ਤਾਂ ਨਹੀਂ ਹੋਇਆ ਸ਼ੇਰਗਿੱਲ ਜੀ ਆਵਾਜ਼ ਆ ਰਹੀ ਮੇਰੀ ਨਹੀਂ ਐਸਾ ਕੋਈ ਆਵਾਜ਼ ਬਿਲਕੁਲ ਆ ਰਹੀ ਹੈ ਜੀ ਹਾਂ ਰੱਥ ਯਾਤਰਾ ਵਿੱਚ ਸਰ ਕੋਈ ਦੰਗਾ ਫਸਾਦ ਤਾਂ ਨਹੀਂ ਹੋਇਆ ਸੀ ਮੈਂ ਸ਼ੇਰਗਿੱਲ ਜੀ ਆਪਾਂ ਇੱਧਰ ਪੰਜਾਬ ਦੀ ਸਿਆਸਤ ਨਾ ਹੋ ਸਰ ਸ਼ੇਰਗਿੱਲ ਜੀ ਆਪਾਂ ਪੰਜਾਬ ਦੀ ਗੱਲ ਨਹੀਂ ਕਰ ਰਹੇ ਏਦਾਂ ਨਾ ਕਰੋ ਸ਼ੇਰਗਿੱਲ ਜੀ ਪਲੀਜ਼ ਸ਼ੇਰਗਿੱਲ ਜੀ ਪਲੀਜ਼ ਏਦਾਂ ਨਾ ਕਰੋ ਤੁਸੀਂ ਸਾਰੇ ਕਿਸਾਨਾਂ ਨੂੰ ਗੁੰਮਰਾਹ ਕਰ ਰਹੇ ਹੋ ਸ਼ੇਰਗਿੱਲ ਜੀ ਏਦਾਂ ਨਾ ਕਰੋ ਪਲੀਜ਼ ਏਦਾਂ ਨਾ ਕਰੋ ਫੇਤ ਨਾਲ ਸਰ ਕਿਸਾਨਾਂ ਦੇ ਮੁੱਦੇ ਤੇ ਵੱਖਰਾ ਬੁਲਾ ਲੂਗਾ ਸਰ ਤੁਹਾਨੂੰ ਕਾਲੇ ਕਾਲੇ ਇੱਕ ਮਿੰਟ ਮਿਸਟਰ ਮਾਗਟ ਸ਼ੇਰਗਿੱਲ ਜੀ ਏਦਾਂ ਨਾ ਕਰੋ ਪਲੀਜ਼ ਸ਼ੇਰਗਿੱਲ ਸਾਹਿਬ ਪਲੀਜ਼ ਏਦਾਂ ਨਾ ਕਰੋ ਉੱਥੇ ਵੀ ਸ਼ੇਰਗਿੱਲ ਸਾਹਿਬ ਪਲੀਜ਼ ਸ਼ੇਰਗਿੱਲ ਸਾਹਿਬ ਫੇਤ ਦੇ ਉੱਤੇ ਸ਼ੇਰਗਿੱਲ ਸਾਹਿਬ ਮੈਂ ਸਰ ਤੁਹਾਡੀ ਗੱਲ ਸਰ ਉਦੋਂ ਤੀਕਰ ਮੈਂ ਤੁਹਾਡੀ ਗੱਲ ਨਹੀਂ ਪਹੁੰਚਣ ਦੂੰਗਾ ਜੋ ਤੀਕਰ ਸਰ ਆਪਾਂ ਮੁੱਦੇ ਤੇ ਨਹੀਂ ਆਉਂਦੇਗੇ ਸ਼ੇਰਗਿੱਲ ਸਾਹਿਬ ਤੁਸੀਂ ਕਿਹਾ ਇੱਕ ਮਿੰਟ ਮਿਸਟਰ ਮਾਂਗਟ ਤੁਸੀਂ ਇਹ ਕਿਹਾ ਕਿ ਉਹਨਾਂ ਨੂੰ ਜਾਣਕਾਰੀ ਨਹੀਂ ਹੈਗੀ ਗੀ ਸਰ ਤੁਸੀਂ ਗਲਤ ਕਹਿ ਰਹੇ ਹੋ ਮਿਸਟਰ ਸ਼ੇਰਗਿੱਲ ਬਾਰੇ ਉਹਨਾਂ ਨੂੰ ਜਾਣਕਾਰੀ ਹੈਗੀ ਆ ਬਿਹਾਰ ਸਰਕਾਰ ਨੇ ਉਦੋਂ ਕੀ ਕੀਤਾ ਸੀਗਾ ਉਹ ਇਸ ਗੱਲ ਨੂੰ ਐਡਮਿਟ ਨਹੀਂ ਕਰਦੇ ਪਿਓ ਗੱਲ ਵੱਖਰੀ ਆ ਕਿਉਂ ਸ਼ੇਰਗਿੱਲ ਸਾਹਿਬ ਮੈਂ ਠੀਕ ਕਹਿ ਰਿਹਾ ਕਿ ਨਹੀਂ ਮੈਂ ਬਿਲਕੁਲ ਠੀਕ ਹੈ ਜੀ ਮੈਨੂੰ ਜਾਣਕਾਰੀ ਨਹੀਂ ਹੈ ਇਸ ਚੀਜ਼ ਦੀ ਸਾਡੇ ਕੋਈ ਹੇਟ ਸਪੀਚ ਆਈ ਸੀ ਨਹੀਂ ਮਿਸਟਰ ਅਡਵਾਨੀ ਨੂੰ ਗ੍ਰਿਫਤਾਰ ਮਿਸਟਰ ਅਡਵਾਨੀ ਨੂੰ ਕਿਉਂ ਗ੍ਰਿਫਤਾਰ ਕੀਤਾ ਗਿਆ ਸੀ ਸ਼ੇਰਗਿੱਲ ਸਾਹਿਬ ਹੇਟ ਸਪੀਚ ਨੂੰ ਬਣਾ ਕੇ ਤੁਸੀਂ ਹੇਟ ਸਪੀਚ ਤੁਹਾਡੇ ਲਈ ਹੇਟ ਸਪੀਚ ਸੀ ਪਰ ਸਾਡੇ ਸੇਵਕਾਂ ਲਈ ਕੋਈ ਪਰ ਭਗਤਾਂ ਲਈ ਕੋਈ ਹੇਟ ਸਪੀਚ ਨਹੀਂ ਸੀ ਚਲੋ ਠੀਕ ਹੈ ਬਾਠ ਸਾਹਿਬ ਮੇਰਾ ਇੱਕ ਸਵਾਲ ਹੈ
एक सवाल हैगा जय भगवान गोयल है इन्हां दे बीजेपी दे हुण मैंबर है जदों इह सारी घटना वापरदी है उदों नॉर्थ इंडिया दे शिवसेना दे चीफ सी उह शिवसेना ते बीजेपी इस पूरे मामले दे एक पेज ते है जय भगवान जी इस मामले विच बरी होण तों बाद कहिंदे आ जे मैनूं डैथ पेनल्टी भी हो जांदी तां कोई अफसोस नहीं सी इहदा मतलब की समझा जावे सर बाहर आ के उह गल कहिंदे आ जदों इहदा मतलब यह समझा जाए कि गांह कुछ भी होवे सानू कोई चिंता नहीं हैगी वो कहिंदे आ भी असी तां इह सब कुछ कीता इहदा मतलब यह समझ आउंदा सानू वाट साहब तुहानू कोई वखरा समझदा मैनूं समझा दिओ कृपा करके जे मैं गलत आ तां वी दस दिओ के पी सिंह जी पंजाबी च आपां कहिंदे आ नंगा सच कई चीज़ां जिहड़ियां वा उह बिल्कुल क्लीयर हुंदियां ने उहदे उत्ते कमेंट करन दी ज़्यादा जरूरत नहीं हुंदी ते मैं क्योंकि इस इशू दे विच जिहड़ा वा उह संविधानक पक्ष जां उहदा जिहड़ा कानूनी पक्ष है उहदे बारे ही गल करनी है पॉलिटिक्स दे उत्ते सियासत दे उत्ते मंगल साहब बैठे ने शेरगल साहब बैठे ने उह इशू नूं काफ़ी लै रहे ने इस संदर्भ दे विच पर मैं जिहड़ी गल इह संविधानक पक्ष जिहड़ी उह कहना चाहुंदा कि इस विवादग्रस्त ढांचे दे टुटण दे नाल जिहड़ी साडे संविधान दी फाउंडेशन सी सैकुलरिज़म दी फाउंडेशन धर्म निरपक्षता दी जिहड़ी फाउंडेशन सी जिहड़ा आपस विच मेल मिलाप सी जिहड़ा इह सी कि असीं जिहड़े वी मुद्दे कंट्रोवर्शियल इशूज़ ने इनकलूडिंग बाबरी मस्जिद ते होर सारे वी उहनां नूं मिल बैठ के ही हल करना है ते इहदे विच जिहड़ा वा मतलब अमन अमान बणा के रखणा उस गल दीआं ਜਿਹੜੀਆਂ ਵਾ ਉਹ ਧੱਜੀਆਂ ਉੱਡੀਆਂ ਉਸ ਗੱਲ ਦਾ ਜਿਹੜਾ ਨੁਕਸਾਨ ਹੈ ਉਹ ਹੋਇਆ ਜਿਹੜਾ ਉਸ ਤੋਂ ਬਾਅਦ ਵੀ ਕੰਟੀਨਿਊਟੀ ਦੇ ਵਿੱਚ ਚੱਲ ਰਿਹਾ ਹੈ ਬਾਟ ਸਾਹਿਬ ਬਾਟ ਸਾਹਿਬ ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾ ਰਿਹਾ ਬਾਟ ਸਾਹਿਬ ਮੈਂ ਤੁਹਾਡੀ ਗੱਲ ਨੂੰ ਅੱਗੇ ਵਧਾ ਰਿਹਾ ਤੁਸੀਂ ਕਹਿ ਰਹੇ ਮੈਂ ਸੰਵਿਧਾਨਕ ਪੱਖ ਦੀ ਗੱਲ ਕਰਨੀ ਹੈ ਸਿਆਸੀ ਪੱਖ ਦੀ ਨਹੀਂ ਗੱਲ ਕਰਨੀ ਅਸੂ ਦਿਨ ਵੈਸੀ ਉਹ ਸਰ ਸੰਵਿਧਾਨਕ ਪੱਖ ਤੋਂ ਗੱਲ ਕਰਦੇ ਆ ਸਿਆਸੀ ਵੀ ਕਰਦੇ ਆ ਉਹ ਸਿਆਸੀ ਵੀ ਕਰਦੇ ਬਾਟ ਇੱਕ ਮਿੰਟ ਪਲੀਜ਼ ਇੱਕ ਮਿੰਟ ਸ਼ੇਰਗਲ ਸਾਹਿਬ ਉਹ ਕਹਿੰਦੇ ਆ ਕਾਲਾ ਦਿਨ ਅੱਜ ਦੇ ਲਈ ਸਰ ਉਹ ਇੱਕ ਵਕੀਲ ਵੀ ਹੈ ਬਾਟ ਸਾਹਿਬ ਮੈਂ ਇੱਕ ਵਕੀਲ ਦੇ ਨਜ਼ਰੀਏ ਤੋਂ ਉਹਨਾਂ ਦੀ ਟਿੱਪਣੀ ਜਾਨਣਾ ਚਾਹੁੰਦਾ ਉਹਨਾਂ ਦੀ ਟਿੱਪਣੀ ਦਾ ਮਤਲਬ ਕੀ ਹੈ ਬਾਟ ਸਾਹਿਬ ਦੇਖੋ ਕੇ ਪੀ ਸਿੰਘ ਜੀ ਮੈਂ ਇੱਕ ਗੱਲ ਕਲੈਰੀਫਾਈ ਕਰਦਾ ਵਾਂ ਅੱਜ ਜਦੋਂ ਅਸੀਂ ਕਹਿੰਦੇ ਨੇ ਕਿ ਹਰ ਗੱਲ ਨੂੰ ਸਿਆਸਤ ਤੋਂ ਜਿਹੜਾ ਵਾ ਪਾਸੇ ਰੱਖੀਏ ਅਨਫੋਰਚੂਨੇਟਲੀ ਹੋ ਰਿਹਾ ਹਰ ਗੱਲ ਜਿਹੜੀ ਹੈ ਚਾਹੇ ਧਰਮ ਵੀ ਆ ਮਜ੍ਹਬ ਵੀ ਆ ਉਹ ਸਾਰੀ ਗੱਲ ਸਿਆਸਤ ਦੇ ਨਾਲ ਜੋੜ ਕੇ ਇਹੀ ਦੇਖਿਆ ਜਾ ਰਿਹਾ ਕਿ ਸਾਡੇ ਅੱਗੇ ਵੋਟਾਂ ਦੇ ਵਿੱਚ ਗਿਣਤੀ ਮਿੰਤੀ ਕੀ ਹੋਏਗੀ ਇਲੈਕਟ੍ਰੋਨਿਕ ਜਿਹੜੀ ਇਲੈਕਟੋਰਲ ਪੋਲਿਟਿਕਸ ਹੈ ਉਹਨਾਂ ਦੇ ਵਿੱਚ ਕੀ ਸਾਨੂੰ ਫਾਇਦਾ ਹੋਏਗਾ ਕੀ ਨੁਕਸਾਨ ਹੋਏਗਾ ਹਾਂ ਜਿਹੜਾ ਤੁਸੀਂ ਇਹ ਗੱਲ ਕਹੀ ਹੈ ਕਿ ਵਾਸੂਦੀਨ ਨੇ ਜਿਹੜਾ ਗੱਲ ਕਹੀ ਹੈ ਕਿ ਅੱਜ ਦਾ ਇੱਕ ਕਾਲਾ ਦਿਨ ਹੈ ਮੈਂ ਕਹਾਂਗਾ ਕਿ ਉਸੇ ਤਰ੍ਹਾਂ ਦੇ ਨਾਲ ਦੇਖੋ ਇਕੱਲੀ ਇਸ ਨੂੰ ਘਟਨਾ ਨੂੰ ਆਪਾਂ ਜਿਹੜਾ ਵਾ ਉਹ ਨਾ ਦੇਖੀਏ ਜਿਵੇਂ ਜਦੋਂ ਜੈਸਿਕਾ ਲਾਲ ਦੇ ਮਰਡਰ ਦੇ ਵਿੱਚ ਜਿਹੜਾ ਬਰੀ ਹੋਏ ਕਿ ਪਤਾ ਨਹੀਂ ਉਹਨੂੰ ਕਿਹਨੇ ਮਾਰਿਆ ਤਾਂ ਉਸ ਵੇਲੇ ਵੀ ਇਹ ਕਿਹਾ ਗਿਆ ਸੀ ਕਿ ਸਾਡੇ ਕਾਨੂੰਨੀ ਸਿਸਟਮ ਦੇ ਵਿੱਚ ਸਾਡੇ ਦੇਸ਼ ਦੇ ਵਿੱਚ ਇੱਕ ਇੱਕ ਕਾਲਾ ਦਿਨ ਅੱਜ ਵੀ ਇਹਦੇ ਵਿੱਚ ਤਾਂ ਕੋਈ ਦੋ ਰਾਵਾਂ ਨਹੀਂ ਨਾ ਹੀ ਸ਼ੇਰਗਿੱਲ ਸਾਹਿਬ ਇਸ ਨੂੰ ਜਿਹੜਾ ਡਿਨਾਈ ਕਰ ਸਕਦੇ ਆ ਨਾ ਹੀ ਮਾਂਗੜ ਸਾਹਿਬ ਜੋ ਕੋਈ ਹੋਰ ਨਹੀਂ ਕਰ ਸਕਦਾ ਕਿ ਉਹ ਵਿਵਾਦਗ੍ਰਸਤ ਢਾਂਚਾ ਜਿਹੜਾ ਵਾ ਉਹ ਢਾਇਆ ਗਿਆ ਬੜੇ ਪਲੈਂਡ ਦੇ ਨਾਲ ਜਿਹੜਾ ਕਰਕੇ ਲੱਖਾਂ ਲੋਕ ਲਿਆਂਦੇ ਗਏ ਇੱਕ ਇਹੋ ਜਿਹਾ ਮਾਹੌਲ ਬਣਾਇਆ ਗਿਆ ਜਿਹਦੇ ਵਿੱਚ ਜਿਹੜਾ ਵਾ ਇਹ ਸਾਰੀ ਘਟਨਾ ਵਾਪਰੀ ਹੁਣ ਕੌਣ ਜ਼ਿੰਮੇਵਾਰ ਆ ਕੋਰਟ ਨੇ ਇਹ ਤਾਂ ਨਹੀਂ ਕਿਹਾ ਵੀ ਇਸ ਗੱਲ ਦੇ ਲਈ ਜਿਹੜਾ ਵਾ ਢਾਇਆ ਗਿਆ ਉਹਨਾਂ ਨੇ ਕਿਹਾ ਕਿ ਕੁਝ ਐਂਟੀ ਸੋਸ਼ਲ ਐਲੀਮੈਂਟ ਪਰ ਕੋਈ ਵੀ ਐਂਟੀ ਸੋਸ਼ਲ ਐਲੀਮੈਂਟ ਜਿਹੜਾ 100-200 ਜਾ ਕੇ ਇਹੋ ਜਿਹਾ ਕੋਈ ਕੰਮ ਜਿਹੜਾ ਨਹੀਂ ਕਰ ਸਕਦਾ ਅਨਲੈਸ ਕਿ ਉਹਦੇ ਪਿੱਛੇ ਇੱਕ ਫੋਰਸ ਹੋਵੇ ਉਹਨੂੰ ਇੱਕ ਕੁਛ ਕੀਤਾ ਗਿਆ ਹੋਵੇ ਇੱਕ ਪਲੈਨ ਢੰਗ ਦੇ ਨਾਲ ਇੱਕ ਮੈਂਟੈਲਿਟੀ ਜਿਹੜੀ ਹੈ ਉਹ ਬਣਾਈ ਗਈ ਹੋਵੇ ਇੱਕ ਮੂਵ ਬਣਾਈ ਗਈ ਹੋਵੇ ਤੇ ਜ਼ਰੂਰ ਮੈਂ ਕਹਾਂਗਾ ਕਿ ਇਸ ਹਾਲ ਦੇ ਵਿੱਚ ਕਿ ਜਿਹੜੇ ਕੋਈ ਦੋਸ਼ੀ ਨਹੀਂ ਲੱਭਿਆ ਜਿਹਦੇ ਵਿੱਚ ਜਿਵੇਂ ਕਿ ਸੁਪਰੀਮ ਕੋਰਟ ਨੇ ਕਿਹਾ ਕਿ ਬਹੁਤ ਵੱਡੀ ਇਹ ਗੈਰ ਕਾਨੂੰਨੀ ਘਟਨਾ ਰਾਮ ਮੰਦਿਰ ਵਾਲੇ ਜੱਜਮੈਂਟ ਦੇ ਵਿੱਚ ਕਿ ਬਹੁਤ ਦੁੱਖਦਾਇਕ ਘਟਨਾ ਵਾ ਇਹ ਬਹੁਤ ਮਾੜੀ ਗੱਲ ਹੋਈ ਹੈ ਤੇ ਉਸ ਮਾੜੀ ਗੱਲ ਦੇ ਲਈ ਉਸ ਜਿਹੜੀ ਆ ਗੈਰ ਕਾਨੂੰਨੀ ਗੱਲ ਦੇ ਲਈ ਕਿਸੇ ਨੂੰ ਵੀ ਸਜ਼ਾ ਨਾ ਮਿਲੇ ਕੋਈ ਵੀ ਜ਼ਿੰਮੇਵਾਰ ਨਾ ਠਹਿਰਾਇਆ ਜਾਵੇ ਇਸ ਪੱਖ ਤੋਂ ਜ਼ਰੂਰ ਇੱਕ ਸਾਡੇ ਕਾਲਾ ਦਿਨ ਠੀਕ ਹੈ ਹੋਰ ਛੋਟਾ ਬ੍ਰੇਕ ਲਊਂਗਾ ਬ੍ਰੇਕ ਤੋਂ ਵਾਪਸ ਆਵਾਂਗੇ ਅਸੀਂ ਕੋਸ਼ਿਸ਼ ਕਰ ਰਹੇ ਹਾਂ ਕਿ ਸਵਾਲ ਸੰਜੀਦਗੀ ਨਾਲ ਪੁੱਛੇ ਜਾਣ ਅਤੇ ਤੁਹਾਨੂੰ ਸਮਝ ਵੀ ਆਵੇ ਵੈਸੇ ਇਸ ਮੁੱਦੇ 'ਤੇ ਰਾਜਨੀਤੀ ਚਾਹੁੰਦੀ ਹੈ ਰੋਲਾ ਪਵੇ ਪਰ ਇਸ ਰੋਲੇ ਦੇ ਵਿੱਚ ਤੁਹਾਨੂੰ ਕੁਝ ਸਮਝ ਨਹੀਂ ਆਊਗਾ ਮੈਂ ਕੋਸ਼ਿਸ਼ ਕਰ ਰਿਹਾ ਇਸ ਰੋਲੇ ਤੋਂ ਪਾਸੇ ਹੋ ਕੇ ਆਖਰੀ ਹਿੱਸੇ ਵਿੱਚ ਵੀ ਇਸ ਡਿਬੇਟ ਨੂੰ ਅੱਗੇ ਵਧਾਵਾਂ ਵਾਪਸ ਆ ਰਿਹਾ ਸਵਾਲ ਅਸੀਂ ਇਹ ਪੁੱਛ ਰਹੇ ਹਾਂ ਕਿ ਬਾਬਰੀ ਵਿਵਾਦ 'ਤੇ ਅਦਾਲਤੀ ਫੈਸਲੇ ਨੇ ਦੇਸ਼ ਵਿੱਚ ਕਿਹੜੀ ਬਹਿਸ ਛਿੜੀ ਹੈ ਸ਼ੇਰਗਿੱਲ ਸਾਹਿਬ ਇੱਕ ਕਮੈਂਟ ਸਰ ਤੁਹਾਡੇ ਤੋਂ ਮੈਨੂੰ ਚਾਹੀਦਾ ਆਖਰੀ ਹਿੱਸੇ ਵਿੱਚ ਆਪਾਂ ਤੁਹਾਡੇ ਵਿਰੋਧੀ ਇਹ ਸਰ ਕਹਿ ਰਿਹਾ ਕਿ ਜਿਹੜੀ ਦੇਸ਼ ਦੀ ਜੁਡੀਸ਼ਰੀ ਹੈ ਉਹ ਭਾਰਤੀ ਜਨਤਾ ਪਾਰਟੀ ਤੋਂ ਇਸ ਵਕਤ ਪ੍ਰਭਾਵਿਤ ਹੈ ਸਰ ਇਹਨੂੰ ਕਿਸ ਸੰਦਰਭ ਵਿੱਚ ਮੈਂ ਸਮਝਾਂ ਕਿਉਂਕਿ ਜੁਡੀਸ਼ਰੀ 'ਤੇ ਸਵਾਲ ਉੱਠਦੇ ਆ ਅਤੇ ਜਦੋਂ ਪੋਲੀਟਿਕਸ ਇਹ ਸਵਾਲ ਚੁੱਕਦੀ ਹੈ ਸਰ ਫਿਰ ਉਦੋਂ ਜਵਾਬ ਲੈਣੇ ਪੈਂਦੇ ਆ ਮਿਸਟਰ ਸ਼ੇਰਗਿੱਲ
ਬੜੀ ਤੁਸੀਂ ਜ਼ਰੂਰੀ ਸਵਾਲ ਸਰ। ਹੁਣੇ ਵਕੀਲ ਸਾਹਿਬ ਨੇ ਮੰਗਟ ਸਾਹਿਬ ਨੇ ਆਪ ਕਿਹਾ ਹੈ ਕਿ ਜਦੋਂ ਵੀ ਕੋਈ ਇੱਦਾਂ ਦੀ ਅਨਹੋਣੀ ਘਟਨਾ ਵਾਪਰਦੀ ਹੈ ਉਹਦੇ 'ਚ ਜ਼ਰੂਰ ਕੋਈ ਐਂਟੀ ਸੋਸ਼ਲ ਐਲੀਮੈਂਟਸ ਕੋਈ ਨਾ ਕੋਈ ਪਾਰਟੀ ਵੱਲੋਂ ਕੋਈ ਉਸ ਟਾਈਮ ਦੀ ਰੂਲਿੰਗ ਪਾਰਟੀ ਵੱਲੋਂ ਸਟੇਟ ਦੇ ਵਿੱਚ ਇਹੋ ਜਿਹੇ ਕੋਈ ਛੱਡ ਦਿੱਤੇ ਜਾਂਦੇ ਨੇ ਜਿਹਦੇ ਨਾਲ ਇੱਦਾਂ ਦੇ ਸ਼ਰਾਰਤੀ ਗੱਲਾਂ ਹੋ ਜਾਂਦੀਆਂ ਨੇ। ਤੋ ਉਹਦਾ ਗੱਲ ਇਹ ਹੈ ਕਿ ਜੇ ਕੋਈ ਇੱਦਾਂ ਦੇ ਕੋਈ ਤੱਥ ਨਿਕਲਦੇ ਜਾਂ ਇਹਨਾਂ ਨੂੰ ਕੋਈ ਭੜਕਾਊ ਭਾਸ਼ਣ ਬੀਜੇਪੀ ਦੇ ਹੇਟ ਭੜਕਾਊ ਸਪੀਚਿਸ ਦੇ ਵਿੱਚ ਨਹੀਂ ਸੀਗਾ ਜਿਹੜਾ ਉੱਥੇ ਨਹੀਂ ਸਰ ਤੁਸੀਂ ਸ਼ੇਰਗਿੱਲ ਸਾਹਿਬ ਤੁਸੀਂ ਕਿਹਾ ਵੀ ਕੇਂਦਰ ਸਰਕਾਰ ਸ਼ੇਰਗਿੱਲ ਸਾਹਿਬ ਤੁਸੀਂ ਕਹਿ ਰਹੇ ਸੀ ਕੇਂਦਰ ਸਰਕਾਰ ਵੱਲੋਂ ਕੋਈ ਐਲੀਮੈਂਟ ਛੱਡ ਦਿੱਤੇ ਜਾਂਦੇ ਆ ਤੇ ਸਰ ਇਹ ਮਾਮਲੇ ਮਨਿਓਰਟੀ ਨਾਲ ਜੁੜੇ ਹੋਏ ਆ ਜਦੋਂ ਮਨਿਓਰਟੀ ਕੇਂਦਰ ਸਰਕਾਰਾਂ ਵੱਲੋਂ ਨਹੀਂ ਕਿੰਨਾ ਵੱਲੋਂ ਸਰ ਉਸ ਟਾਈਮ ਦੇ ਉੱਤੇ ਲੋਕਲ ਲੈਵਲ ਦੇ ਉੱਤੇ ਕੋਈ ਵੀ ਪੋਲਿਟਿਕਸ ਉੱਤੋਂ ਉਦੋਂ ਸਰ ਕਲਿਆਣ ਸਿੰਘ ਹਰਾ ਸਰਕਾਰ ਸੀ ਕਲਿਆਣ ਸਿੰਘ ਕਹਿੰਦੇ ਸੀਗੇ ਸ਼ੇਰਗਿੱਲ ਸਾਹਿਬ ਕਲਿਆਣ ਸਿੰਘ ਹਰਾ ਸਰਕਾਰ ਸੀ ਉਦੋਂ ਕਲਿਆਣ ਸਿੰਘ ਕਹਿੰਦੇ ਸੀਗੇ ਨਹੀਂ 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 ਮੈਂ ਸੈਂਟਰ ਦੀ ਉਹ ਗੱਲ ਕਰ ਰਿਹਾ ਵੀ ਕਾਂਗਰਸ ਵੱਲੋਂ ਕੋਈ ਵੀ ਆ ਕੇ ਇਸ ਚੀਜ਼ ਨੂੰ ਸ਼ਰਾਰਤ ਕਰ ਦਿੰਦੇ ਆ ਜੀ। ਸ਼ੇਰਗਿੱਲ ਸਾਹਿਬ ਤੁਸੀਂ ਮੈਨੂੰ ਲੱਗਦਾ ਆਪਦੇ ਗੱਲ ਤੋਂ ਹੀ ਭੱਜਦੇ ਪਏ ਹੋ ਸਰ, ਮੈਨੂੰ ਸਮਝ ਨਹੀਂ ਆ ਰਹੀ। ਮੈਂ ਤਾਂ ਬਹੁਤ ਸਿੱਧੇ ਸਿੱਧੇ ਸਵਾਲ ਕਰਦਾ ਸਰ ਸ਼ੇਰਗਿੱਲ ਸਾਹਿਬ। ਮੈਂ ਕੋਈ ਵੀ ਕਹਿ ਰਿਹਾ ਵੀ ਸੈਂਟਰ ਵੱਲੋਂ ਇਨਫਲੂਐਂਸ ਹੋ ਕੇ ਕੋਈ ਸ਼ਰਾਰਤੀ ਤੱਥਾਂ ਦੇ ਨਾਲ ਉਹਨਾਂ ਨੂੰ ਛੇੜਖਾਨੀ ਕਰਨ ਦੇ ਨਾਲ ਹੋ ਗਿਆ। ਜੇ ਕੋਈ ਸੱਚਾਈ ਹੁੰਦੀ ਤੇ ਅੱਜ ਤੱਥ ਅੱਗੇ ਆ ਜਾਂਦੇ ਕਰਾਈ ਆਉਂਦੇ। ਜੇ ਅੱਜ ਵੀ ਕੋਈ ਤੱਥ ਸੀਬੀਆਈ ਕੋਰਟ ਦੇ ਸਪੈਸ਼ਲ ਸੀਬੀਆਈ ਕੋਰਟ ਵੱਲੋਂ ਜੇ ਕੋਈ ਨਹੀਂ ਆਏ ਇੰਨਾ ਸਾਫ਼ ਸੁਥਰਾ ਕਲੀਨ ਫੈਸਲਾ ਆਇਆ ਤੇ ਉਹਦੇ ਵਿੱਚ ਵੀ ਹਾਲੇ ਆਪਾਂ ਨੂੰ ਸ਼ੰਕਾ ਹੈਗੀ ਆ ਬਹੁਤ ਜ਼ਿਆਦਾ। ਇਹ ਸਾਰੇ ਆਪਾਂ ਇਨਫਲੂਐਂਸ ਦੀ ਗੱਲ ਕਰਦੇ ਹਾਂ। ਕੋਈ ਇਨਫਲੂਐਂਸ ਨਹੀਂ, ਕੋਈ ਕੁਛ ਨਹੀਂ, ਤੁਸੀਂ ਇਹਨਾਂ ਇਲਜ਼ਾਮਾਂ ਨੂੰ ਨਕਾਰ ਰਹੇ ਹੋ। ਕੋਈ ਵੀ ਨਹੀਂ, ਨੋਬਡੀ ਕੈਨ ਬੀ ਇਨਫਲੂਐਂਸ ਬਾਈ ਐਨੀਵਨ, ਇਟਸ ਅ ਸਪੈਸ਼ਲ ਕੋਰਟ ਆਫ ਸੀਬੀਆਈ। ਠੀਕ ਹੈ ਠੀਕ ਹੈ। ਮਾਂਗੜ ਸਾਹਿਬ ਤੁਹਾਡੇ ਲੀਡਰ ਇਹ ਗੱਲ ਕਹਿ ਰਹੇ ਆ ਇਨਫਲੂਐਂਸ ਹੋ ਰਹੀ ਹੈ। ਮਾਂਗੜ ਸਾਹਿਬ ਤੁਹਾਡੇ ਸਰਕਾਰ ਵੇਲੇ ਹੀ ਸੀਬੀਆਈ ਨੂੰ ਤੋਤਾ ਕਿਹਾ ਗਿਆ ਸੀਗਾ, ਤੁਹਾਨੂੰ ਇਹ ਯਾਦ ਹੋਵੇ। ਮਾਂਗੜ ਸਾਹਿਬ ਸਰ ਮੈਨੂੰ ਸਮਝ ਨਹੀਂ ਆ ਰਹੀ ਤੁਸੀਂ ਕੀ ਕਹਿਣਾ ਚਾਹ ਰਹੇ ਹੋ। ਜੀ ਮੈਂ ਇਹ ਕਹਿਣਾ ਚਾਹ ਰਿਹਾ ਹਾਂ ਕਿ ਜਦੋਂ ਦਿੱਲੀ ਦੇ ਵਿੱਚ ਦੰਗੇ ਹੋਏ, ਠੀਕ ਹੈ ਜੀ, ਸੀਏਏ ਨੂੰ ਲੈ ਕੇ ਜਦੋਂ ਪ੍ਰੈਜ਼ੀਡੈਂਟ ਡੋਨਲਡ ਟਰੰਪ ਇੰਡੀਆ ਆਏ ਹੋਏ ਸੀ, ਉਸ ਸਮੇਂ ਦੀ ਗੱਲ, ਉਦੋਂ ਇੱਕ ਕੈਬਿਨੇਟ ਮੰਤਰੀ ਹਿੰਦੁਸਤਾਨ ਸਰਕਾਰ ਦਾ ਹਿਮਾਚਲ ਤੋਂ ਤਲੁਕ ਰੱਖਦੇ ਹੈ, ਹੀ ਮੇਡ ਅ ਪਬਲਿਕ ਸਟੇਟਮੈਂਟ ਕਿ ਗੋਲੀ ਮਾਰੋ ਸਾਲੋਂ ਕੋ। ਅਗਲੇ ਹੀ ਦਿਨ ਇੱਕ ਜਵਾਕ ਮਤਲਬ ਲੜਕੇ ਨੇ, ਨੋਇਡਾ ਦੇ ਲੜਕੇ ਨੇ ਆ ਕੇ ਮੌਤ ਤੇ ਗੋਲੀ ਚਲਾਤੀ। ਬਟ ਬੀਜੇਪੀ ਦਾ ਤਾਂ ਕੋਈ ਫਰਕ ਹੀ ਨਹੀਂ ਪੈਂਦਾ, ਇਹਨਾਂ ਦੇ ਯੂਪੀ ਦੇ ਮੁੱਖ ਮੰਤਰੀ ਉੱਥੇ ਜਾ ਕੇ ਹੇਟ ਸਪੀਚ ਦਿੰਦੇ ਹੈ, ਜਿਹਦਾ ਨੋਟਿਸ ਇਲੈਕਸ਼ਨ ਕਮਿਸ਼ਨ ਵੀ ਲੈਂਦਾ ਹੈ, ਬਟ ਦੈਨ ਬੀਜੇਪੀ ਨੈਵਰ ਇੰਡਲਜਸ ਇਨ ਟੂ ਇਟ। ਗੱਲ ਇਹ ਹੈ ਵੀ ਇਹਨਾਂ ਦੇ ਕੋਲ ਮੰਨਣ ਦੀ ਤਾਂ ਕੋਈ ਗੱਲ ਹੀ ਹੈ ਨੀ। ਹਿਸਟਰੀ ਤੁਹਾਡੀ ਪਾਰਟੀ ਦੀ ਵੀ ਹੈ, ਹਿਸਟਰੀ ਤੁਹਾਡੀ ਪਾਰਟੀ ਦੀ ਵੀ ਹੈ ਮਾਂਗੜ ਸਾਹਿਬ, ਇਹਨਾਂ ਤੋਂ ਤੁਸੀਂ ਮੁਨਕਰ ਨਹੀਂ ਹੋ ਸਕਦੇ ਗੇ। ਮੈਂ ਇਹਨਾਂ ਇਲਜ਼ਾਮਾਂ ਤੋਂ ਤੁਹਾਨੂੰ ਬਰੀ ਨਹੀਂ ਕੀਤਾ ਜਾ ਸਕਦਾ ਮਿਸਟਰ ਮਾਂਗੜ। 84 ਸਰ ਕੋਈ ਨਹੀਂ ਭੁੱਲਦਾ ਸਰ। ਅਸੈਪਟ ਕਰਨਾ ਕੁਛ ਨਹੀਂ ਹੋਣਾ ਸਰ, ਤੁਸੀਂ ਉਹ ਸਬੂਤ ਹੈ ਜਿਹੜੇ ਉਦੋਂ ਦਿੰਦੇ ਉਹ ਤੁਸੀਂ ਉਹਨਾਂ ਨੂੰ ਕੁਰਸੀਆਂ ਉਦੋਂ ਸਰ ਤੁਸੀਂ ਉਹਨਾਂ ਨੂੰ ਕੁਰਸੀਆਂ ਦਿੰਦੇ ਰਹੇ ਸਰ, ਨਵਾਜ਼ ਦੇ ਰਹੇ ਉਹਨਾਂ ਨੂੰ। ਇਹੀ ਇਲਜ਼ਾਮ ਤੁਸੀਂ ਬੀਜੇਪੀ 'ਤੇ ਲਾ ਰਹੇ ਹੋ ਕਿ ਜਦੋਂ ਅਦਾਲਤਾਂ ਵਿੱਚ ਕੇਸ ਚੱਲਦੇ ਪਏ ਸੀ ਉਹਨਾਂ ਨੂੰ ਮੰਤਰੀ ਬਣਾ ਰਹੇ ਸੀ, ਮੁੱਖ ਮੰਤਰੀ ਬਣਾ ਰਹੇ ਸੀਗੇ। ਇਹੀ ਇਲਜ਼ਾਮ ਤੁਸੀਂ ਇਹਨਾਂ 'ਤੇ ਲਾਉਂਦੇ, ਇਹ ਤੁਹਾਡੇ 'ਤੇ ਲਾਉਂਦੇ ਆ। ਮਿਸਟਰ ਮਾਂਗੜ ਇਹ ਕਹਿ ਰਿਹਾ ਕਾਂਗਰਸ ਹੁਣ ਮਾਫ਼ੀ ਮੰਗੇ ਇਸ ਕੌਨਸਪਰੇਸੀ ਦੀ, ਕੀ ਕਹਿਣਾ ਚਾਹੋਗੇ? ਗੱਲ ਇਹ ਹੈ ਕਿ ਗੱਲ ਸਿੰਪਲ ਜੀ ਹੈ, ਕੌਨਸਪਰੇਸੀ ਸਾਡੀ ਕਿੱਥੋਂ ਹੋ ਗਈ? ਜਾਂ ਤੱਕ ਉਹ ਵੀ ਉਹ ਸਟਰਕਚਰ ਡਿਮੋਲਿਸ਼ ਨਹੀਂ ਹੋਇਆ, ਐਕਟ ਆਫ ਗੋਡ ਤਾਂ ਹੈ ਨਹੀਂ। ਸੁਪਰੀਮ ਕੋਰਟ ਦੇ 5 ਬੈਂਚ ਨੇ 9 ਅਕਤੂਬਰ 2019 ਨੂੰ ਸਟੇਟਮੈਂਟ ਆਰਡਰ ਦਿੱਤਾ ਆ ਕਿ ਉਹ ਸਟਰਕਚਰ
ਡਿਮੋਲਿਸ਼ ਹੋਇਆ ਆ 5 ਬੈਂਚ ਦੇ ਬਿਲਕੁਲ ਠੀਕ ਹੈ ਮੇਰੇ ਕੋ ਪਿਆ ਸਰ ਬਿਲਕੁਲ ਠੀਕ ਕਰ ਰਹੇ ਤੇ ਸਾਡੀ ਕਨਸਪੀਰੇਸੀ ਕਿੱਥੋਂ ਹੋ ਗਈ ਠੀਕ ਹੈ ਸਾਡੀ ਕਨਸਪੀਰੇਸੀ ਕਿੱਥੋਂ ਹੋ ਗਈ ਇਹ ਤਾਂ ਕਨਸਪੀਰੇਸੀ ਇਹਨਾਂ ਦੀ ਹੈ ਠੀਕ ਹੈ ਮੈਂ ਮਿਸਟਰ ਬਾਟ ਦਾ ਲਾਸਟ ਕਮੈਂਟ ਚਾਹੀਦਾ ਸਰ ਮਿਸਟਰ ਬਾਟ ਆਪਾਂ ਕਨਕਲੂਡ ਕਰਨਾ ਸਰ ਮੈਨੂੰ ਤੁਸੀਂ ਕਹਿ ਰਹੇ ਸੀ ਮੈਂ ਸੰਵਿਧਾਨਕ ਪੱਖ ਤੋਂ ਹੀ ਗੱਲ ਕਰਨੀ ਹੈ ਮੈਂ ਸੰਵਿਧਾਨਕ ਪੱਖ ਤੋਂ ਹੀ ਥੋੜ੍ਹਾ ਜਾਣਨਾ ਚਾਹੁੰਦਾ ਥੋੜ੍ਹਾ ਸਿਆਸੀ ਪੱਖ ਨਾਲ ਆ ਰਿਹਾ ਸਰ ਉਹ ਸਵਾਲ ਇਹ ਕੀਤਾ ਜਾ ਰਿਹਾ ਉਹ ਕਹਿੰਦੇ ਵੀ ਇਹ ਤੋਂ ਅਭੀ ਝਾਕੀ ਹੈ ਮਥੁਰਾ ਕਾਸ਼ੀ ਅਭੀ ਬਾਕੀ ਹੈ ਸਰ ਇਹਦਾ ਮਤਲਬ ਮੈਂ ਕੀ ਸਮਝਾਂ ਰਾਮ ਜਨਮ ਭੂਮੀ ਦਾ ਫੈਸਲਾ ਆਉਂਦਾ ਬਾਬਰੀ ਦੇ ਮੁੱਦੇ 'ਤੇ ਫੈਸਲਾ ਆਉਂਦਾ ਹੁਣ ਅਗਲਾ ਬਿਆਨ ਸਰ ਇਹ ਆ ਰਿਹਾ ਇਹਦਾ ਮਤਲਬ ਕੀ ਹੈ ਬਾਟ ਸਾਹਿਬ ਇਹ ਸਮਝਾ ਦਿਓ ਕਿਰਪਾ ਕਰਕੇ ਦੇਖੋ ਮੇਰੇ ਸਮਝਾਉਣ ਦੀ ਤਾਂ ਕੋਈ ਵੱਡੀ ਇਸ਼ੂ ਨਹੀਂ ਹੈ ਮੈਂ ਪਹਿਲੇ ਕਿਹਾ ਕਿ ਜਿਹੜੀਆਂ ਚੀਜ਼ਾਂ ਬਿਲਕੁਲ ਨੰਗਾ ਸੱਚ ਹੁੰਦੀਆਂ ਜਿਹੜੀਆਂ ਬਿਲਕੁਲ ਕਲੀਅਰ ਹੁੰਦੀਆਂ ਉਹਦੇ ਤੇ ਕੋਈ ਬਹੁਤ ਜ਼ਿਆਦਾ ਕਮੈਂਟ ਕਰਨ ਦੀ ਜ਼ਰੂਰਤ ਨਹੀਂ ਹੈ ਪਰ ਮੈਂ ਇਹ ਤਾਂ ਸਭ ਜਾਣਦੇ ਜੇ ਮੈਂ ਆਮ ਨਾਗਰਿਕ ਦੇ ਤੌਰ ਤੇ ਗੱਲ ਕਰਾਂ ਤੇ ਇਹ ਤਾਂ ਇੱਕ ਬੀਜੇਪੀ ਦਾ ਏਜੰਡਾ ਹੈ ਉਹਨਾਂ ਦਾ ਕਲੀਅਰ ਕੱਟ ਜਿਹੜਾ ਏਜੰਡਾ ਵਾ ਸੰਵਿਧਾਨ ਆਪਣੇ ਮੈਨੀਫੈਸਟੋ ਦੇ ਵਿੱਚ ਵੀ ਇਹ ਚੀਜ਼ਾਂ ਲਿਖਦੇ ਨੇ ਕਿ ਜਿੱਥੇ ਜਿੱਥੇ ਜਿਹੜੇ ਮੰਦਿਰ ਬਣਾਉਣ ਦੀ ਲੋੜ ਅਸੀਂ ਬਣਾਵਾਂਗੇ ਜਿੱਥੇ ਜਿੱਥੇ ਕੋਈ ਮਸਜਿਦ ਢਾਉਣ ਦੀ ਗੱਲ ਆ ਉਹ ਅਸੀਂ ਜਿਹੜਾ ਵਾ ਕਰਾਂਗੇ ਤੇ ਉਹ ਉਹਨਾਂ ਦੇ ਇੱਕ ਏਜੰਡਾ ਨੇ ਉਸ ਏਜੰਡੇ ਦੇ ਤੌਰ ਤੇ ਉਹ ਸਾਫ਼ ਹੀ ਕਹਿ ਰਹੇ ਨੇ ਕਿ ਉਹਨਾਂ ਦੀ ਇੱਕ ਆਸਥਾ ਹੈ ਤੇ ਉਹ ਆਸਥਾ ਦੇ ਮੁਤਾਬਕ ਜਿਹੜਾ ਵਾ ਉਹ ਜਿਹੜਾ ਮੈਜੋਰਟੀ ਕਮਿਊਨਿਟੀ ਹੈ ਉਹਦੇ ਮੁਤਾਬਕ ਉਹਨਾਂ ਨੇ ਕਰਨਾ ਪਰ ਮੈਂ ਜਿਹੜੀ ਗੱਲ ਕਹਿਣੀ ਚਾਹੁੰਦਾ ਕਿ ਜੇ ਸਾਡੇ ਸੰਵਿਧਾਨ ਘਾੜਿਆਂ ਨੇ ਜਿਹੜਾ ਸਾਡੇ ਸੰਵਿਧਾਨ ਦੀ ਬੁਨਿਆਦ ਰੱਖੀ ਸੀ ਜਿਹਦੇ ਵਿੱਚ ਸੈਕੂਲਰਿਜ਼ਮ ਤੇ ਇੱਕ ਧਰਮ ਨਿਰਪੱਖਤਾ ਡੈਮੋਕਰੇਸੀ ਤੇ ਸਭ ਨੂੰ ਬਰਾਬਰ ਦੇ ਜਿਹੜੇ ਰਾਈਟ ਹੈ ਉਹਦੀ ਜਿਹੜੀ ਰੱਖੀ ਸੀ ਉਹਦਾ ਇੱਕ ਜਿਹੜਾ ਖਤਰਾ ਜਿਹੜਾ ਵਾ ਉਹ ਜ਼ਰੂਰ ਇਸ ਇਹਨਾਂ ਸਾਰੀਆਂ ਗੱਲਾਂ ਦੇ ਨਾਲ ਬਣਦਾ ਆ ਰਿਹਾ ਕਿਉਂਕਿ ਸਾਡਾ ਦੇਸ਼ ਜਿਹੜਾ ਵਾ ਵੱਖ ਵੱਖ ਧਰਮਾਂ ਦਾ ਵੱਖ ਵੱਖ ਮਜ਼ਹਬਾਂ ਦਾ ਵੱਖ ਵੱਖ ਬੋਲੀਆਂ ਦਾ ਵੱਡਾ ਦੇਸ਼ ਹੈ ਜੇ ਉਹ ਬੁਨਿਆਦਾਂ ਤੇ ਕਿਤੇ ਨਾ ਕਿਤੇ ਚੋਟ ਵੱਜਦੀ ਹੈ ਤਾਂ ਜੇ ਉਹਦੇ ਜਿਹੜੀਆਂ ਸਾਡੀਆਂ ਜਿਹੜੀਆਂ ਪ੍ਰੀਮੀਅਰ ਏਜੰਸੀਜ਼ ਨੇ ਸੀਬੀਆਈ ਵਰਗੀਆਂ ਸੀਬੀਆਈ ਸਾਡੀ ਉਂਝੀ ਹੈ ਜਿਵੇਂ ਅਮਰੀਕਾ ਦੇ ਵਿੱਚ FBI ਹੈ ਉਹਦੇ ਇਕੁਅਲ ਉਹਦਾ ਜਿਹੜਾ ਵਾ ਸਟੇਟਸ ਹੈ ਤੇ ਜੇ ਸੀਬੀਆਈ ਸਾਡੀ ਜਿਹੜੀ ਇਸ ਤਰੀਕੇ ਦੇ ਨਾਲ ਇਨਫਲੂਐਂਸ ਹੁੰਦੀ ਹੈ ਫਰੋਮ ਟਾਈਮ ਟੂ ਟਾਈਮ ਜਿਹੜੀਆਂ ਵੀ ਸਰਕਾਰਾਂ ਹੋਣ ਮੈਂ ਕਿਸੇ ਦਾ ਨਾਂ ਨਹੀਂ ਲੈਣਾ ਕਾਂਗਰਸ ਨੇ ਵੀ ਕੋਸ਼ਿਸ਼ ਕੀਤੀ ਜਿੰਨਾ ਕੁ ਉਹਨਾਂ ਨੂੰ ਇਨਫਲੂਐਂਸ ਕਰ ਸਕਣ ਤੇ ਹੁਣ ਵੀ ਜਿਹੜੀ ਕੋਸ਼ਿਸ਼ ਹੈ ਉਹ ਹੁੰਦੀ ਰਹੀ ਹੈ ਜੇ ਇਸੇ ਤਰ੍ਹਾਂ ਨਾਲ ਰਿਹਾ ਤਾਂ ਲੋਕਾਂ ਦਾ ਵਿਸ਼ਵਾਸ ਜਿਹੜਾ ਵਾ ਉਹ CBI ਤੋਂ ਵੀ ਉੱਠੇਗਾ ਸਾਡੇ ਜੁਡੀਸ਼ੀਅਲ ਸਿਸਟਮ ਤੋਂ ਵੀ ਉੱਠੇਗਾ ਜਿਹਦੇ ਉੱਤੇ ਸਭ ਤੋਂ ਵੱਧ ਲੋਕਾਂ ਨੂੰ ਜਿਹੜਾ ਵਿਸ਼ਵਾਸ ਹੈ ਕਿ ਨਿਆਂ ਜਿਹੜਾ ਆਖਰ ਨਿਆਂ ਜਿਹੜਾ ਵਾ ਉਹ ਸਾਨੂੰ ਨਿਆਂਪਾਲਿਕਾ ਤੋਂ ਮਿਲੇਗਾ ਇਹ ਇਹਨਾਂ ਵੱਡਿਆਂ ਇਸ਼ੂਜ਼ ਦੇ ਉੱਤੇ ਜਿਹੜਾ ਵਾ ਇਹ ਕੋਈ ਅਡਿਕਟ ਨਹੀਂ ਹੁੰਦਾ ਕੋਈ ਪਨਿਸ਼ ਨਹੀਂ ਹੁੰਦਾ ਕਿਸੇ ਨੂੰ ਜ਼ਿੰਮੇਵਾਰ ਨਹੀਂ ਠਹਿਰਾਇਆ ਜਾਂਦਾ ਤਾਂ ਇਹਦਾ ਜਿਹੜਾ ਮਤਲਬ ਵਿਸ਼ਵਾਸ ਆਮ ਲੋਕਾਂ ਦਾ ਉਹ ਨਿਆਂਪਾਲਿਕਾ ਤੋਂ ਉੱਠਣਾ ਇੱਕ ਬਹੁਤ ਬਾਟ ਸਾਹਿਬ ਇੱਕ ਆਖਰੀ ਸਵਾਲ ਸਰ ਛੋਟਾ ਜਿਹਾ ਸਰ ਜਦੋਂ ਇਹੋ ਜਿਹੇ ਵੱਡੇ ਫੈਸਲੇ ਆਉਂਦੇ ਆ ਸਰ ਉਦੋਂ ਜਿਹੜੇ ਫੈਸਲੇ ਸੁਣਾਉਣ ਵਾਲੇ ਆ ਸਰ ਉਹਨਾਂ ਦਾ ਕਾਰਜਕਾਲ ਆ ਉਹ ਆਖਰੀ ਦਿਨਾਂ ਦਾ ਜਾਂ ਆਖਰੀ ਸਾਲਾਂ ਦਾ ਕਿਉਂ ਹੁੰਦਾ ਸਰ ਇਹ ਬਿਲਕੁਲ ਤੁਹਾਡੀ ਗੱਲ ਠੀਕ ਹੈ ਜੀ ਮੈਨੂੰ ਇਹ ਆਪ ਸਮਝ ਨਹੀਂ ਆ ਕੀ ਕਾਲੀ ਹੈ ਕਿਉਂ ਕਿਉਂ ਜਿਹੜੀ ਐਸੇ ਦਿਨ ਤੇ ਰੱਖਿਆ ਗਿਆ ਕਿ ਜਦੋਂ ਉਹਨਾਂ ਨੇ ਰਿਟਾਇਰ ਹੋਣਾ ਭਾਵੇਂ ਉਹਦੇ ਤੇ ਆਪਾਂ ਕੋਈ ਵੀ ਕਿਸੇ ਤਰ੍ਹਾਂ ਦਾ ਜਿਹੜਾ ਇਹ ਨਹੀਂ ਇਨਫਰੈਂਸ ਕੱਢ ਸਕਦੇ ਕਿ ਜ਼ਰੂਰੀ ਮੋਟੀਵੇਟਡ ਹੋਏ ਪਰ ਮੈਂ ਜਿਹੜੀ ਗੱਲ ਕਹਿਣਾ ਜਿਹੜਾ ਸਾਡਾ ਕਾਨੂੰਨ ਹੈ ਨਾ ਉਹਦੇ ਵਿੱਚ ਜਿਹੜਾ ਇਹ ਕਿਹਾ ਜਾਂਦਾ ਹੈ ਕਿ ਸਿਰਫ ਜਿਹੜਾ ਨਿਆਂ ਵਾ ਉਹ ਹੋਣਾ ਨਹੀਂ ਚਾਹੀਦਾ ਨਿਆਂ ਹੁੰਦਾ ਦਿਸਣਾ ਚਾਹੀਦਾ ਠੀਕ ਹੈ ਨਿਆਂ ਹੁੰਦਾ ਦਿਸਣਾ ਵੀ ਚਾਹੀਦਾ ਤੇ ਉਸ ਨਿਆਂ ਹੁੰਦੇ ਦਿਸਣ ਦੀ ਜਦੋਂ ਅਸੀਂ ਗੱਲ ਕਰਦੇ ਹਾਂ ਤਾਂ ਉਹਦੇ ਵਿੱਚ ਇਹ ਜ਼ਰੂਰ ਆਉਂਦਾ ਕਿ ਭਾਈ ਆਖਰੀ ਦਿਨ ਦੀ ਰਿਟਾਇਰਮੈਂਟ ਹੈ ਉਸ ਦਿਨ ਤੁਸੀਂ ਫੈਸਲਾ ਦੇ ਰਹੇ ਹੋ ਇਹ ਮਹੀਨਾ ਬਾਅਦ ਵੀ ਹੋ ਜਾਂਦਾ 2 ਮਹੀਨੇ ਬਾਅਦ ਵੀ ਹੋ ਜਾਂਦੇ ਤਾਂ ਘੱਟੋ ਘੱਟ ਇਹੋ ਜਿਹਾ ਇੰਪ੍ਰੈਸ਼ਨ ਨਾ ਪੈਂਦਾ ਇਹਦੇ ਤੇ ਕਿਤੇ ਨਾ ਕਿਤੇ ਜਿਹੜੀ ਆ ਕੋਈ ਨਾ ਕੋਈ ਗੜਬੜ ਚਲੋ ਬਹੁਤ ਧੰਨਵਾਦ ਮਿਸਟਰ ਬਾਟ ਤੁਹਾਡਾ ਸ਼ੇਰਗਿੱਲ ਜੀ ਤੁਹਾਡਾ ਬਹੁਤ ਧੰਨਵਾਦ ਮਿਸਟਰ ਮਾਂਗੜ ਤੁਹਾਡਾ ਬਹੁਤ ਧੰਨਵਾਦ ਇਸ ਫੈਸਲੇ ਦੇ 2300 ਪੰਨੇ ਆ ਉਹਨਾਂ ਨੂੰ ਪੜ੍ਹਨਾ ਪਵੇਗਾ ਉਹਨਾਂ ਨੂੰ ਸਮਝਣਾ ਪਵੇਗਾ ਹਜੇ ਕੁਝ ਦੇਰ ਪਹਿਲਾਂ ਹੀ ਇਹ ਫੈਸਲਾ ਆਇਆ ਅਤੇ ਅਸੀਂ ਇਹਨਾਂ 'ਤੇ ਡਿਬੇਟ ਕਰ ਰਹੇ ਹਾਂ ਅਤੇ ਉਹ ਫੈਸਲੇ ਨੂੰ ਪੂਰਾ ਹੋਰ ਘੁੱਖਣਾ ਪਵੇਗਾ ਉਸ ਤੋਂ ਬਾਅਦ ਕਿਸੇ ਨਤੀਜੇ 'ਤੇ ਜਾਂ ਕਾਨੂੰਨੀ ਨੁਕਤੇ ਆ ਉਹਨਾਂ 'ਤੇ ਪਹੁੰਚਿਆ ਜਾ ਸਕਦਾ ਪਰ ਜੋ ਅਦਾਲਤ ਨੇ ਵੱਡੀਆਂ ਗੱਲਾਂ ਕਹੀਆਂ ਉਹ ਕਿਹਾ ਕਿ ਨੋਟ ਪਲਾਨਡ ਇੰਸੀਡੈਂਟ ਸਪੋਨਟੇਨੀਅਸ ਐਕਟ ਹੈ ਇਹ ਅਦਾਲਤ ਨੇ ਇਹ ਗੱਲ ਕਹੀ ਹੈ ਅਤੇ ਉਸ ਤੋਂ ਬਾਅਦ ਇਹ ਸਵਾਲ ਖੜ੍ਹੇ ਹੋ ਗਿਆ ਕਿ ਫਿਰ ਕਿਸ ਨੇ ਢਾਈ ਬਾਬਰੀ ਅਤੇ ਨਾਲ ਜੈਸਿਕਾ ਵਾਲੇ ਕੇਸ ਦਾ ਵਾਰ ਵਾਰ ਜ਼ਿਕਰ ਕੀਤਾ ਜਾ ਰਿਹਾ ਮਿਸਟਰ ਬਾਟ ਵੀ ਜ਼ਿਕਰ ਕਰ ਰਹੇ ਸੀਗੇ ਹੁਣ ਤੀਕਰ ਇਹੀ ਲਾਈਨ ਸਮਝ ਆ ਰਹੀ ਹੈ ਹਾਲਾਂਕਿ ਕਾਨੂੰਨੀ ਨੁਕਤੇ ਹੋਰ ਵੀ ਬੜੇ ਪਏ ਹੈ ਚੁਣੌਤੀਆਂ ਕੌਣ ਕਿਵੇਂ ਦਿੱਤਾ ਹਾਈ ਕੋਰਟ ਜਾਇਆ ਜਾਊਗਾ ਕਿਸ ਤਰੀਕੇ ਜਾਇਆ ਜਾਊਗਾ ਕਦੋਂ ਜਾਇਆ ਜਾਊਗਾ ਬਹੁਤ ਸਾਰੇ ਸਵਾਲ ਹੈ ਪਰ ਹੁਣ ਤੀਕਰ ਇਹੀ ਕਿਹਾ ਜਾ ਰਿਹਾ ਕਿ ਨੋ ਵਨ ਡਿਮੋਲਿਸ਼ ਬਾਬਰੀ ਬਹੁਤ